ਹਾਂਜੀ, ਸਵਾਗਤ ਹੈ ਜੀ ਤੁਹਾਡਾ ਪੰਜਾਬੀ ਸ਼ੇਅਰ ਬਾਜ਼ਾਰ ਚੈਨਲ ਤੇ। ਆਪਣੇ ਟ੍ਰੇਡਿੰਗ ਵਿਊ ਦਾ ਜਿਹੜਾ ਚਾਰਟ ਸੀ ਉਹਨੂੰ ਓਪਨ ਕਰ ਲਿਆ ਇੱਕ ਵਾਰ। ਤੇ ਉਸ ਤੋਂ ਬਾਅਦ ਦੇ ਵਿੱਚ ਕੀ ਹੈ, ਇੱਥੇ ਜਿਹੜਾ ਤੁਹਾਡੇ ਕੋਲ ਜਿਵੇਂ ਮੇਰਾ ਲੌਗਇਨ ਕੀਤਾ ਆਲਰੇਡੀ, ਤੁਹਾਡੇ ਕੋਲੇ ਲੌਗਇਨ ਦੀ ਆਪਸ਼ਨ ਆ ਰਹੀ ਹੋਣੀ, ਉੱਥੋਂ ਤੁਸੀਂ ਲੌਗਇਨ ਕਰ ਸਕਦੇ ਹੋ ਉਹਨੂੰ ਆਪਣੇ ਅਕਾਊਂਟ ਦੇ ਨਾਲ, ਜਿਹੜਾ ਵੀ ਤੁਹਾਡਾ ਜੀਮੇਲ ਅਕਾਊਂਟ ਹੈ। ਤੇ ਉਸ ਤੋਂ ਬਾਅਦ ਆਪਾਂ ਸੁਪਰ ਚਾਰਟ ਦੇ ਉੱਪਰ ਜਾ ਕੇ ਚਾਰਟ ਨੂੰ ਖੋਲ ਲਿਆ। ਤੇ ਜਿਵੇਂ ਆਪਾਂ ਕੱਲ ਗੱਲ ਕਰ ਰਹੇ ਸੀਗੇ ਕਿ ਬਾਕੀ ਤਾਂ ਆਪਾਂ ਨੇ ਪੂਰੇ ਦਾ ਪੂਰਾ ਚਾਰਟ ਜਿਹੜਾ ਹੈਗਾ ਸੀ ਸਟੱਡੀ ਕਰ ਲਿਆ ਸੀ ਕਿ ਜਿਹੜੀਆਂ ਚਾਰਟ ਦੀਆਂ ਟਾਈਪਸ ਨੇ ਉਹ ਇੱਥੋਂ ਚੇਂਜ ਕਰ ਸਕਦੇ ਹਾਂ ਤੇ ਉਹਦਾ ਟਾਈਮ ਫਰੇਮ ਇੱਥੋਂ ਸੈੱਟ ਕਰ ਸਕਦੇ ਹਾਂ। ਬਾਕੀ ਜਿਵੇਂ ਇਹ ਇੰਡੀਕੇਟਰ ਆ ਗਏ, ਇਹਨਾਂ ਬਾਰੇ ਆਪਾਂ ਅੱਗੇ ਜਾ ਕੇ ਥੋੜ੍ਹਾ ਸਟੱਡੀ ਕਰਾਂਗੇ ਇਹ ਕਿਵੇਂ ਕਿਵੇਂ ਨੇ। ਸੋ ਹੁਣ ਜਿਵੇਂ ਆਪਾਂ ਆਰਡਰ ਪਲੇਸ ਕਰਨ ਦੀ ਗੱਲ ਕਰ ਰਹੇ ਸੀਗੇ, ਤਾਂ ਸਭ ਤੋਂ ਪਹਿਲਾਂ ਕੀ ਕਰਨਾ ਸੀ ਨੇ, ਤੇ ਜਿਵੇਂ ਹੁਣ ਜਿਹੜੀ ਇੰਡੀਅਨ ਮਾਰਕੀਟ ਹੈ, ਜਿਵੇਂ ਟਾਟਾ ਮੋਟਰਸ ਹੈ, ਇਹਦਾ ਟਾਈਮਿੰਗ ਕੀ ਹੁੰਦਾ ਹੈ, ਸਵੇਰੇ 9:15 ਤੋਂ ਲੈ ਕੇ 3:15 ਵਜੇ ਤੱਕ। ਸੋ ਉਸ ਕਰਕੇ ਕੀ ਹੈ, ਇਹ ਜਿਹੜੀ ਮਾਰਕੀਟ ਹੈ ਉਹ ਖੜੀ ਹੈ। ਆਪਾਂ ਕੋਈ ਫੋਰੈਕਸ ਮਾਰਕੀਟ ਚੂਜ਼ ਕਰ ਲੈਣਾ, ਜਿਵੇਂ ਆਪਾਂ ਬਿਟਕੋਇਨ ਵਗੈਰਾ ਕੁਝ ਵੀ, ਕਿਉਂਕਿ ਉਹ ਲਾਈਵ ਮਾਰਕੀਟ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਜਿਹੜਾ ਆਪਾਂ ਨੂੰ ਆਰਡਰ ਕਰਨਾ ਸੌਖਾ ਹੋ ਜਾਊਗਾ। ਜਿਵੇਂ ਆਪਾਂ ਨੇ ਬਿਟਕੋਇਨ ਓਪਨ ਕਰ ਲਿਆ ਤੇ ਇੱਥੇ ਦੇਖ ਰਹੇ ਹੋ ਤੁਸੀਂ, ਇੱਥੇ ਦੀ ਜਿਹੜਾ ਚਾਰਟ ਹੈ ਆਪਣਾ ਡੇ ਤੇ ਸਿਲੈਕਟ ਕੀਤਾ ਹੋਇਆ, ਤੇ ਅਸੀਂ ਨੇ ਕੀਤਾ ਇਹਨੂੰ 5 ਮਿੰਟ ਤੇ ਸਿਲੈਕਟ ਕਰ ਲਿਆ ਇੱਕ ਵਾਰ। ਤੇ ਹੁਣ ਜਿਵੇਂ ਆਪਾਂ ਨੇ ਮੰਨ ਕੇ ਚੱਲੋ ਕਿ ਸਟਾਰਟਿੰਗ ਦੇ ਵਿੱਚ ਜਿਵੇਂ ਆਪਾਂ ਕੋਈ ਆਰਡਰ ਪਲੇਸ ਕਰਨਾ, ਉਹਦੇ ਵਾਸਤੇ ਕੀ ਕਰਨਾ ਹੈ, ਇਹਦੇ ਜਿਹੜਾ ਪਿੱਛੇ ਪਲੱਸ ਦਾ ਸਾਈਨ ਹੈ ਇਹ 'ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੇ ਵਿੱਚ ਕੀ ਹੈ, ਇੱਥੇ ਜਿਵੇਂ ਬਾਏ ਆਰਡਰ ਦਾ ਆਪਸ਼ਨ ਆ ਰਿਹਾ, ਇਹਦੇ ਬਾਏ 'ਤੇ ਕਲਿੱਕ ਕਰਾਂਗੇ। ਬਟ ਹੁਣ ਕੀ ਹੈ, ਇੱਥੋਂ ਡਾਇਰੈਕਟ ਕਲਿੱਕ ਨਹੀਂ ਹੋ ਰਿਹਾ, ਕਿਉਂਕਿ ਆਪਾਂ ਨੇ ਇਹਦੇ ਨਾਲ ਕੋਈ ਅਕਾਊਂਟ ਹੈ ਜਿਹੜਾ ਅਟੈਚ ਨਹੀਂ ਕੀਤਾ। ਸੋ ਜਿਵੇਂ ਆਪਾਂ ਪਹਿਲਾਂ ਧਨ ਦੇ ਵਿੱਚ ਅਕਾਊਂਟ ਖੋਲ੍ਹੇ ਨੇ, ਇੱਥੇ ਧਨ ਵੀ ਪਿਆ ਤੇ ਬਾਕੀ ਹੋਰ ਵੀ ਆਪਾਂ ਕਿਸੇ ਦੇ ਨਾਲ ਇਹਨੂੰ ਅਟੈਚ ਕਰ ਸਕਦੇ ਹਾਂਗੇ। ਬਟ ਆਪਾਂ ਕੀ ਹੈ, ਇੱਕ ਵਾਰ ਟੈਸਟਿੰਗ ਵਾਸਤੇ ਐਜ਼ ਏ ਡੈਮੋ ਅਕਾਊਂਟ ਇਹਨੂੰ ਯੂਜ਼ ਕਰਨਾ ਹੈ। ਉਹਦੇ ਵਾਸਤੇ ਕੀ ਹੈ, ਜਿਹੜੀ ਪਹਿਲੀ ਆਪਸ਼ਨ ਹੈ ਪੇਪਰ ਟ੍ਰੇਡਿੰਗ ਵਾਲੀ, ਉਹ 'ਤੇ ਕਲਿੱਕ ਕਰਾਂਗੇ ਤੇ ਇਹਨੂੰ ਕਨੈਕਟ ਕਰ ਲਾਂਗੇ ਆਪਣੇ ਅਕਾਊਂਟ ਦੇ ਨਾਲ। ਤੇ ਹੁਣ ਇਹ ਆਪਣੇ ਅਕਾਊਂਟ ਦੇ ਨਾਲ ਕਨੈਕਟ ਹੋ ਗਈ। ਤੇ ਹੁਣ ਅਸੀਂ ਕੀ ਹੈ, ਇੱਥੋਂ ਆਰਡਰ ਪਲੇਸ ਕਰ ਸਕਦੇ ਹਾਂਗੇ। ਇੱਥੇ ਜਦੋਂ ਬਾਏ ਕੀਤਾ ਤਾਂ ਇੱਥੇ ਆਰਡਰ ਸਟਾਰਟ ਹੋ ਗਿਆ, ਤੁਹਾਨੂੰ ਦਿਖ ਰਿਹਾ ਹੋਊ ਇੱਥੇ ਜਿਹੜਾ ਆਰਡਰ ਹੈ ਉਹ ਸਾਡਾ ਪਲੇਸ ਹੋ ਗਿਆ। ਇੱਥੇ ਦਿਖ ਰਿਹਾ ਤੁਹਾਨੂੰ। ਤੇ ਐਵੇਂ ਕਰਕੇ ਜਦੋਂ ਅਸੀਂ ਇਹਨੂੰ ਆਰਡਰ ਨੂੰ ਕੱਟ ਕਰਨਾ ਹੈ, ਚਾਹੇ ਤਾਂ ਇੱਥੇ ਨੀਚੇ ਜਿਹੜਾ ਕ੍ਰੋਸ ਦਾ ਸਾਈਨ ਹੈ ਇਹ 'ਤੇ ਕਲਿੱਕ ਕਰ ਦਿਓ, ਚਾਹੇ ਇਹਨੂੰ ਆਪਾਂ ਸੈੱਲ ਕਰ ਸਕਦੇ ਇੱਥੇ ਜਾ ਕੇ, ਤੇ ਜਿਹੜਾ ਆਰਡਰ ਸਾਡਾ ਉਹ ਕੱਟ ਹੋ ਜਾਊਗਾ ਇੱਥੋਂ। ਤੇ ਐਵੇਂ ਕਰਕੇ ਆਪਾਂ ਇੱਕ ਵਾਰ ਜਦੋਂ ਆਪਾਂ ਨੇ ਸਿੱਖਣਾ ਹੈ ਕਿ ਆਰਡਰ ਪਲੇਸ ਕਿਵੇਂ ਕਰਨਾ ਹੈ ਔਰ ਜਿਹੜੀ ਮਾਰਕੀਟ ਹੈ ਉਹਨੂੰ ਅਸੀਂ ਨੇ ਐਨਾਲਾਈਜ਼ ਕਿਵੇਂ ਕਰਨਾ ਹੈ, ਤਾਂ ਇੱਥੇ ਜਾ ਕੇ ਇੱਕ ਵਾਰ ਪੇਪਰ ਟ੍ਰੇਡਿੰਗ ਸਟਾਰਟ ਕਰ ਸਕਦੇ ਹਾਂ। ਪੇਪਰ ਟ੍ਰੇਡਿੰਗ ਦਾ ਬੈਨੀਫਿਟ ਕੀ ਹੈ, ਦੇਖੋ ਸਭ ਤੋਂ ਪਹਿਲਾਂ ਸਾਨੂੰ ਅਕਾਊਂਟ ਦੇ ਵਿੱਚ ਨਾ ਤਾਂ ਪੈਸੇ ਪਾਉਣ ਦੀ ਜ਼ਰੂਰਤ ਹੈ ਔਰ ਨਾ ਕੋਈ ਸਾਨੂੰ ਰਿਸਕ ਹੈ। ਫਰਕ ਇਹਦਾ ਸਿਰਫ ਇੰਨਾ ਕੀ ਹੈ ਕਿ ਜਦੋਂ ਅਸੀਂ ਪੇਪਰ ਟ੍ਰੇਡ ਕਰਦੇ ਹਾਂ ਤਾਂ ਉਹ ਕੀ ਹੈ, ਜਸਟ ਇੱਕ ਨੰਬਰ ਹੁੰਦੇ ਹੈ, ਨਾ ਤਾਂ ਉਹਦੇ ਵਿੱਚ ਸਾਡਾ ਜਿਹੜਾ ਰੀਅਲ ਮਨੀ ਹੈ ਉਹਦਾ ਕੋਈ ਲੋਸ ਸ਼ੋ ਹੁੰਦਾ ਹੈ ਔਰ ਨਾ ਹੀ ਕੋਈ ਉਹਦਾ ਪ੍ਰੋਫਿਟ ਸ਼ੋ ਹੁੰਦਾ ਹੈ। ਬਟ ਇੱਕ ਐਜ਼ ਏ ਨੰਬਰ, ਕਿ ਸਪੋਜ਼ ਕਰੋ ਜੇਕਰ ਆਪਾਂ ਨੇ ਉਹਦੇ ਵਿੱਚ ਕੋਈ ਰੀਅਲ ਮਨੀ ਇਨਵੈਸਟ ਕੀਤੀ ਹੁੰਦੀ, ਤਾਂ ਜੋ ਵੀ ਉੱਥੇ ਆ ਰਿਹਾ ਹੋਊਗਾ ਉਹ ਸਾਡੇ ਰੀਅਲ ਮਨੀ ਦੇ ਅਕੋਰਡਿੰਗ ਆ ਰਿਹਾ ਹੋਊ ਕਿ ਸਾਨੂੰ ਲੋਸ ਹੋ ਰਿਹਾ ਜਾਂ ਫਿਰ ਪ੍ਰੋਫਿਟ ਹੋ ਰਿਹਾ। ਸੋ ਜਿੰਨਾ ਚਿਰ ਆਪਾਂ ਰੀਅਲ ਮਨੀ 'ਤੇ ਨਹੀਂ ਜਾਂਦੇ, ਉਹਨਾਂ ਚਿਰ ਇਹਦੇ ਉੱਪਰ ਜਾ ਕੇ ਟੈਸਟਿੰਗ ਕਰ ਸਕਦੇ ਹਾਂ ਕਿ ਮੰਨ ਕੇ ਚੱਲੋ ਕਿ ਅਸੀਂ ਨੇ ਇੱਥੋਂ ਟ੍ਰੇਡ ਕਰਨੀ ਹੈ, ਕਿਉਂਕਿ ਟ੍ਰੇਡ ਕਰਨ ਵਾਸਤੇ ਕੋਈ ਨਾ ਕੋਈ ਤਾਂ ਆਪਾਂ ਨੂੰ ਪੁਆਇੰਟ ਲੱਭਣਾ ਪੈਣਾ ਕਿ ਅੱਗੇ ਜੇ ਆਪਾਂ ਸੋਚਾਂਗੇ ਕਿ ਜੇਕਰ ਅਸੀਂ ਇੱਥੋਂ ਜਿਹੜਾ ਹੈਗਾ ਆਪਾਂ ਟ੍ਰੇਡ ਕਰਦੇ ਤਾਂ ਅਸੀਂ ਇੱਥੇ ਜਾ ਕੇ ਨਿਕਲਣਾ ਸੀ ਜਾਂ ਕੁਝ ਵੀ ਸੀ, ਤਾਂ ਸਾਡਾ ਆਰਡਰ ਕਿਵੇਂ ਸੀ। ਤਾਂ ਉਹਦੇ ਵਾਸਤੇ ਕੀ ਹੈ, ਇੱਕ ਆਪਾਂ ਲੌਜਿਕ ਬਣਾਵਾਂਗੇ ਅੱਗੇ ਜਾ ਕੇ, ਜਿਵੇਂ ਆਪਾਂ ਸਟੱਡੀ ਕਰਾਂਗੇ ਕੈਂਡਲ ਦੇ ਪੈਟਰਨ ਬਾਰੇ, ਕੈਂਡਲ ਦੇ ਚਾਰਟ ਬਾਰੇ, ਹੈ ਨਾ, ਉਹਦੇ ਅਕੋਰਡਿੰਗ ਹੀ ਟ੍ਰੇਡ ਕਰਾਂਗੇ। ਕਿਉਂਕਿ ਐਵੇਂ ਤਾਂ ਆਪਾਂ ਨੇ ਜਿਵੇਂ ਹੁਣ ਮਾਰਕੀਟ ਚੱਲ ਰਹੀ ਹੈ, ਇੱਥੇ ਤਾਂ ਸਪੋਜ਼ ਕਰੋ ਅਸੀਂ ਨੇ, ਆਪਾਂ ਨੂੰ ਪਤਾ ਕੁਝ ਨਹੀਂ ਕਿ ਅਸੀਂ ਨੇ ਆਰਡਰ ਨੂੰ ਬਾਏ ਕਰਨਾ ਹੈ ਜਾਂ ਸੈੱਲ ਕਰਨਾ ਹੈ। ਅਸੀਂ ਨੇ ਕੋਈ ਗ੍ਰੀਨ ਕੈਂਡਲ ਦੇਖੀ ਤਾਂ ਆਪਾਂ ਨੇ ਸੈੱਲ ਕਰਨਾ ਸਟਾਰਟ ਕਰਤਾ, ਜੇ ਰੈੱਡ ਦਿਖੀ ਤਾਂ ਬਾਏ ਕਰਨਾ ਸਟਾਰਟ ਕਰਤਾ। ਬਟ ਸਾਨੂੰ ਇਹ ਨਹੀਂ ਪਤਾ ਕਿ ਹੋ ਸਕਦਾ ਜਿੱਥੋਂ ਅਸੀਂ ਨੇ ਉਹਨੂੰ ਬਾਏ ਜਾਂ ਸੈੱਲ ਕੀਤਾ ਉੱਥੋਂ ਮਾਰਕੀਟ ਨੇ ਕੀ ਹੈ, ਰਿਵਰਸਲ ਲੈਣਾ ਹੋਵੇ, ਮੀਨਸ ਕਿ ਉੱਥੋਂ ਵਾਪਸ ਮੁੜਨਾ ਹੋਵੇ, ਚਾਹੇ ਉੱਪਰ ਨੂੰ ਚਾਹੇ ਨੀਚੇ ਨੂੰ। ਤਾਂ ਕਰਕੇ ਕੀ ਅਸੀਂ ਉੱਥੇ ਜਾ ਕੇ ਫਸ ਜਾਂਦੇ ਹਾਂ ਅਤੇ ਲੋਸ ਦੇ ਵਿੱਚ ਜਾ ਕੇ ਬੈਠ ਜਾਂਦੇ ਹਾਂ, ਫਿਰ ਸਾਨੂੰ ਅੱਗੇ ਜਾ ਕੇ ਦਿੱਕਤ ਰਹਿੰਦੀ ਹੈ। ਸੋ ਹੁਣ ਆਪਾਂ ਨੇ ਆਰਡਰ ਕਰਨੇ ਕਿਵੇਂ ਨੇ, ਮੀਨਸ ਕਿ ਸਾਨੂੰ ਚਾਰਟ ਦਾ ਪਤਾ ਲੱਗ ਗਿਆ ਕਿ ਇੱਦਾਂ ਚਾਰਟ ਹੁੰਦਾ ਹੈ ਅਤੇ ਇੱਦਾਂ ਅਸੀਂ ਉਹਦਾ ਟਾਈਮ ਫਰੇਮ ਸੈੱਟ ਕਰ ਸਕਦੇ ਹਾਂ, ਅਤੇ ਇੱਥੋਂ ਜਾ ਕੇ ਅਸੀਂ ਜਿਹੜਾ ਹੈਗਾ ਸਟਾਕ ਸਿਲੈਕਟ ਕਰ ਸਕਦੇ ਹਾਂ। ਉਹ ਤਾਂ ਸਾਨੂੰ ਸਾਰਾ ਕੁਝ ਕਲੀਅਰ ਹੈ।
ਬਟ ਆਰਡਰ ਲੈਣਾ ਕਿਵੇਂ ਹੈ, ਜਿਹੜੀਆਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਹੈ, ਜਿਹੜੀਆਂ ਚੀਜ਼ਾਂ ਅਸੀਂ ਨੇ ਸਿੱਖਣੀਆਂ ਨੇ, ਕਿ ਕੀ ਚੀਜ਼ ਸੋਚ ਕੇ ਜਿਹੜਾ ਹੈਗਾ ਆਰਡਰ ਲੈਣਾ ਆਪਾਂ ਨੇ, ਤਾਂ ਕਿ ਜਿਹੜਾ ਆਪਾਂ ਨੂੰ ਕੀ ਹੈ ਕਿ ਲੋਸ ਤੋਂ ਬਚ ਸਕੀਏ। ਸਭ ਤੋਂ ਪਹਿਲਾਂ ਆਪਾਂ ਪ੍ਰੋਫਿਟ ਵਾਲੇ ਪਾਸੇ ਨਹੀਂ ਜਾਂਦੇ ਕਿ ਆਪਾਂ ਨੇ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਹੀ ਲੈਣਾ ਹੈ। ਪ੍ਰੋਫਿਟ ਤੋਂ ਪਹਿਲਾਂ ਕੀ ਜ਼ਰੂਰੀ ਹੈ ਕਿ ਲੋਸ ਨੂੰ ਆਪਾਂ ਨੇ ਮਤਲਬ ਕਿ ਘੱਟ ਕਰਨਾ ਹੈ। ਸਟਾਰਟਿੰਗ ਦੇ ਵਿੱਚ ਕੀ ਹੈ, ਆਪਾਂ ਪ੍ਰੋਫਿਟ ਬਾਰੇ ਸੋਚ ਕੇ ਚੱਲਾਂਗੇ, ਉਹ ਕਦੇ ਨਹੀਂ ਹੋਊਗਾ। ਸਟਾਰਟਿੰਗ ਦੇ ਵਿੱਚ ਸਾਨੂੰ ਲੋਸ ਹੋਊਗਾ ਜਿੰਨਾ ਚਿਰ ਅਸੀਂ ਸਿੱਖਾਂਗੇ। ਉਹਦੇ ਵਿੱਚ ਕੀ ਹੈ ਕਿ ਅਸੀਂ ਇਹ ਸੋਚ ਕੇ ਚੱਲੀਏ ਕਿ ਜਿਹੜਾ ਸਾਡਾ ਲੋਸ ਹੈ ਉਹਨੂੰ ਅਸੀਂ ਮੇਨਟੇਨ ਕਿਵੇਂ ਕਰਕੇ ਰੱਖੀਏ, ਘੱਟ ਕਿਵੇਂ ਲੈ ਸਕੀਏ। ਤਾਂ ਕਰਕੇ ਕੀ ਹੈ, ਇੱਕ ਸਟਾਰਟਿੰਗ ਇੱਕ ਵਾਰ ਆਪਾਂ ਪੇਪਰ ਟ੍ਰੇਡਿੰਗ ਤੋਂ ਕਰ ਸਕਦੇ ਹਾਂਗੇ, ਅਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਲੌਜਿਕ ਨੇ ਜੇਕਰ ਸਹੀ ਆਈ ਜਾਂਦੇ ਨੇ ਤਾਂ ਰੀਅਲ ਮਨੀ ਦੇ ਨਾਲ ਅਸੀਂ ਉਹਨੂੰ ਟ੍ਰੇਡ ਕਰ ਸਕਦੇ ਹਾਂਗੇ। ਸੋ ਜਿਹੜੀਆਂ ਗੱਲਾਂ ਹੈਗੀਆਂ ਨੇ ਸਿੱਖਣ ਵਾਲੀਆਂ, ਕਿ ਅਸੀਂ ਨੇ ਕੀ ਸੋਚ ਕੇ ਟ੍ਰੇਡ ਕਰਨੀ ਹੈ, ਕਿੱਦਾਂ ਟ੍ਰੇਡ ਨੂੰ ਅਵੋਇਡ ਕਰਨਾ ਹੈ, ਕਿਉਂਕਿ ਇਹਦੇ ਵਿੱਚ ਕੀ ਹੈ ਫੇਕ ਐਂਟਰੀਜ਼ ਬਹੁਤ ਆਉਂਦੀਆਂ ਨੇ, ਅਪ ਡਾਊਨ ਮੂਵ ਮਤਲਬ ਕਿ ਬਹੁਤ ਆਉਂਦੇ ਨੇ। ਤਾਂ ਉਹਨਾਂ ਚੀਜ਼ਾਂ ਨੂੰ ਅਸੀਂ ਨੇ ਅਵੋਇਡ ਵੀ ਕਰਨਾ ਹੈ, ਅਤੇ ਜਿਹੜੀਆਂ ਚੀਜ਼ਾਂ ਸਿੱਖੀਆਂ ਨੇ ਉਹਨਾਂ ਨੂੰ ਇੰਪਲੀਮੈਂਟ ਵੀ ਕਰਨਾ ਹੈ। ਸੋ ਸਿੱਖਣ ਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਆਪਾਂ ਕੀ ਹੈ, ਜਿਵੇਂ ਕੱਲ੍ਹ ਕੈਂਡਲ ਬਾਰੇ ਸਟੱਡੀ ਕੀਤਾ ਸੀ, ਸੋ ਕੈਂਡਲ ਬਾਰੇ ਜਿੰਨੇ ਵੀ ਆਪਾਂ ਗਰੁੱਪ ਦੇ ਵਿੱਚ ਉਹਨੂੰ ਜੁਆਇਨ ਹੋ ਗਏ, ਉਹਨਾਂ ਨੂੰ ਕੋਈ ਵੀ ਡਾਊਟ ਹੋਵੇ ਤਾਂ ਉਹ ਡਿਸਕਸ ਕਰ ਸਕਦੇ ਹੋ। ਪਹਿਲਾਂ ਕਿਸੇ ਨੂੰ ਕੋਈ ਡਾਊਟ ਹੈ ਨਹੀਂ? ਹਾਂਜੀ, ਚਲੋ ਆਪਾਂ ਅੱਜ ਦਾ ਜਿਹੜਾ ਚੈਪਟਰ ਹੈ ਉਹ ਸਟਾਰਟ ਕਰਦੇ ਹਾਂ। ਜਿਹੜਾ ਅੱਜ ਦਾ ਚੈਪਟਰ ਹੈ ਸਾਡਾ, ਉਹ ਕਾਹਤੇ ਰਹਿਣ ਵਾਲਾ ਹੈ? ਕੈਂਡਲ ਤੇ। ਕਿ ਕੈਂਡਲ ਪੈਟਰਨ ਹੁੰਦਾ ਕੀ ਹੈ, ਮੀਨਸ ਕਿ ਜਿਹੜੀ ਕੱਲੀ ਕੱਲੀ ਕੈਂਡਲ ਬਣੀ ਹੋਈ ਹੈ ਉਹਨਾਂ ਨੂੰ ਅਸੀਂ ਅਲੱਗ-ਅਲੱਗ ਨਾਮ ਦੇ ਨਾਲ ਆਇਡੈਂਟੀਫਾਈ ਕਰਨਾ ਹੈ। ਜਿਵੇਂ ਕਿ ਕੱਲ੍ਹ ਆਪਾਂ ਨੇ ਚਾਰਟ ਦੇਖਿਆ ਸੀ, ਇਹ ਵਾਲਾ ਚਾਰਟ ਦੇਖਿਆ ਸੀ, ਜਿਵੇਂ ਇਹ ਵਾਲੀ ਕੈਂਡਲ ਹੈ ਜਿਹੜੀ ਇੱਦਾਂ ਦੀ ਬਣੀ ਹੋਈ ਹੈ, ਜਿਹਦੀ ਬਿਕ ਵੱਡੀ ਹੈ ਅਤੇ ਬੋਡੀ ਕੀ ਹੈ, ਛੋਟੀ। ਬਿਕ ਅਤੇ ਬੋਡੀ ਬਾਰੇ ਤੁਹਾਨੂੰ ਸਾਰਾ ਕੁਛ ਕਲੈਰੀਫਾਈ ਹੈਗਾ ਆਲਰੇਡੀ, ਕਿ ਬਿਕ ਕਿਹਨੂੰ ਬੋਲਦੇ ਹਾਂ ਅਸੀਂ ਅਤੇ ਬੋਡੀ ਕਿਹਨੂੰ ਬੋਲਦੇ ਹਾਂ। ਜਿਨ੍ਹਾਂ ਦੀ ਕੀ ਹੈ ਬਿਕ ਲੰਬੀ ਹੈ ਅਤੇ ਬੋਡੀ ਛੋਟੀ ਹੈ, ਉਹਦਾ ਨਾਮ ਪਹਿਲਾਂ ਕੀ ਹੈ, ਸ਼ੂਟਿੰਗ ਸਟਾਰ ਹੈ, ਹੈਂਗਿੰਗ ਮੈਨ ਹੈ, ਇਨਵਰਟਡ ਹੈਮਰ ਹੈ, ਡੋਜੀ ਹੈ। ਮਤਲਬ ਕਿ ਅਲੱਗ-ਅਲੱਗ ਟਾਈਪਸ ਦੀਆਂ ਜਿਹੜੀਆਂ ਹੈਗੇ ਨੇ ਕੈਂਡਲ ਪੈਟਰਨ ਨੇ, ਜਿਨ੍ਹਾਂ ਨੂੰ ਅਸੀਂ ਨੇ ਸਟੱਡੀ ਕਰਨਾ ਹੈ, ਔਰ ਉਹਨਾਂ ਦੇ ਅਕੋਰਡਿੰਗ ਅਸੀਂ ਨੇ ਕੀ ਕਰਨੀ ਹੈ, ਅੱਗੇ ਟ੍ਰੇਡ ਕਰਨੀ ਹੈ। ਸੋ ਇੱਥੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਮਤਲਬ ਕਿ ਕੀ ਨੇ ਕੈਂਡਲ ਪੈਟਰਨ ਨੇ। ਸੋ ਇਹ ਜਿੰਨੇ ਅਸੀਂ ਦੇਖੀ ਜਾਵਾਂਗੇ, ਜੇ ਤੁਸੀਂ ਨੈੱਟ 'ਤੇ ਸਰਚ ਕਰੋਗੇ ਕਿ ਕਿਸੇ ਜਗ੍ਹਾ ਤਾਂ ਜਿਵੇਂ ਸਪੋਜ਼ ਕਰੋ ਆਪਾਂ ਸਰਚ ਹੀ ਕਰ ਲੈਣਾ ਇੱਕ ਵਾਰ। ਹੁਣ ਦੇਖੋ ਇੱਥੇ ਇਹਦੇ ਵਿੱਚ ਕੀ ਹੈ, ਇੱਥੇ 38 ਦਿਖਾ ਰਿਹਾ, ਇਹ ਇੱਥੇ 41 ਦਿਖਾ ਰਿਹਾ, ਇੱਥੇ 58 ਦਿਖਾ ਰਿਹਾ। ਮੀਨਸ ਕਿ ਹੁਣ ਜੇ ਆਪਾਂ ਗੂਗਲ 'ਤੇ ਯਕੀਨ ਕਰੀਏ ਕਿ ਗੂਗਲ ਦੇ ਵਿੱਚ ਸਾਰਾ ਕੁਛ ਰੀਅਲ ਹੈ, ਹੈਗਾ ਰੀਅਲ ਹੈ, ਬਟ ਕੀ ਹੈ ਉੱਥੇ ਜਾ ਕੇ ਅਸੀਂ ਅੱਗੇ ਜਾ ਕੇ ਕਨਫਿਊਜ਼ ਹੋਈ ਜਾਂਦੇ ਹਾਂ, ਕਿਉਂਕਿ ਕਿ ਇੰਨੀਆਂ ਚੀਜ਼ਾਂ ਅਸੀਂ ਕਿਵੇਂ ਸਿੱਖਾਂਗੇ। ਸੋ ਸਿੱਖਣ ਵਾਸਤੇ ਵੀ ਸਾਰੀਆਂ ਨੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਲੋੜ ਨਹੀਂ ਪੈਂਦੀ। ਤਾਂ ਕਰਕੇ ਕੀ ਆਪਾਂ ਇਹਨਾਂ ਦੇ ਵਿੱਚੋਂ 3-4 ਚੀਜ਼ਾਂ ਮੇਨਲੀ ਸਿਲੈਕਟ ਕਰ ਲੈਂਦੇ ਹਾਂ, ਕਿ ਤਾਂ ਕਿ ਅੱਗੇ ਜਾ ਕੇ ਆਪਾਂ ਪਹਿਲਾਂ ਉਹਨਾਂ ਨੂੰ ਐਡਵਾਂਸ ਲੈਵਲ ਤੱਕ ਲੈ ਜਾਈਏ, ਫਿਰ ਸਟੈਪ ਬਾਏ ਸਟੈਪ ਜਿਹੜੇ ਅੱਗੇ ਵਾਲੇ ਨੇ ਉਹਨਾਂ ਜਿਹੜੇ ਉਹਨਾਂ ਦੇ ਪੁਆਇੰਟ ਨੇ ਉਹਨਾਂ ਨੂੰ ਕਲੀਅਰ ਕਰ ਸਕੀਏ, ਹੈ ਨਾ। ਤਾਂ ਜਿਹੜੇ ਮੇਨ ਪੈਟਰਨ ਨੇ ਆਪਾਂ ਨੇ ਉਹ ਕੱਢੇ ਹੋਏ ਨੇ ਇੱਕ ਵਾਰ ਆਪਣੇ ਕੋਲੇ, ਅਤੇ ਉਹ ਕਿਹੜੇ ਨੇਗੇ, ਜਿਵੇਂ ਸਭ ਤੋਂ ਪਹਿਲਾਂ ਕੀ ਆ ਗਿਆ, ਹੈਮਰ ਕੈਂਡਲ ਆ ਗਈ। ਹੈਮਰ ਕੈਂਡਲ ਦੀ ਆਇਡੈਂਟੀਟੀ ਕੀ ਹੈ, ਕਿ ਜਿਹੜੀ ਇਹਦੀ ਵਿਕ ਹੈ ਨੀਚੇ ਤੋਂ ਉਹ ਵੱਡੀ ਹੁੰਦੀ ਹੈ, ਅਤੇ ਬੋਡੀ ਕੀ ਹੁੰਦੀ ਹੈ, ਇਹ ਛੋਟੀ ਹੁੰਦੀ ਹੈ। ਜਿਵੇਂ ਆਪਣਾ ਹੈਮਰ ਹੁੰਦਾ, ਹਥੌੜਾ ਹੁੰਦਾ, ਉਹਦੇ ਵਰਗੀ ਇਹ ਕੈਂਡਲ ਬਣੀ ਹੁੰਦੀ ਹੈ। ਅਤੇ ਦੂਜੀ ਕੈਂਡਲ ਕਿਹੜੀ ਆ ਗਈ, ਇਨਗਲਫਿੰਗ। ਇਨਗਲਫਿੰਗ ਮੀਨਸ ਕਿ ਪੂਰੀ ਦੀ ਪੂਰੀ ਜਿਹੜੀ ਇਹ ਬੋਡੀ ਹੈ ਇਹਦੀ ਵੱਡੀ ਹੁੰਦੀ ਹੈ, ਅਤੇ ਬਿੱਕਾਂ ਕੀ ਹੁੰਦੀਆਂ ਨੇ, ਬਹੁਤ ਛੋਟੀਆਂ ਛੋਟੀਆਂ। ਇਹ ਕਿਹੜੀ ਹੈ, ਬੁਲਿਸ਼ ਇਨਗਲਫਿੰਗ ਹੈ। ਮੀਨਸ ਕਿ ਜੇਕਰ ਕੈਂਡਲ ਦਾ ਕਲਰ ਹੈ ਜਿਹੜਾ ਉਹ ਗ੍ਰੀਨ ਹੈ ਤਾਂ ਉਹ ਬੁਲਿਸ਼ ਇਨਗਲਫਿੰਗ ਹੋ ਗਈ। ਜੇ ਉਹਦਾ ਕਲਰ ਕੀ ਹੈ, ਰੈੱਡ ਹੈ, ਤਾਂ ਉਹ ਕੀ ਹੋ ਗਈ, ਬੀਅਰਿਸ਼ ਹੋ ਗਈ। ਅਤੇ ਇਹਦੇ ਉਲਟ ਇੱਕ ਅੱਗੇ ਜਿਵੇਂ ਆਪਣੀ ਹੈਮਰ ਕੈਂਡਲ ਸੀ, ਇਹਦੇ ਉਲਟ ਕੀ ਆ ਗਈ, ਸ਼ੂਟਿੰਗ ਸਟਾਰ। ਸ਼ੂਟਿੰਗ ਸਟਾਰ ਦਾ ਕੀ ਹੈ, ਬਿੱਕ ਉੱਪਰਲੀ ਸਾਈਡ ਤੋਂ, ਜਿਹੜੀ ਹੈਮਰ ਹੈ ਉਹਦੀ ਬਿੱਕ ਨੀਚੇ ਤੋਂ ਵੱਡੀ ਹੈ, ਸ਼ੂਟਿੰਗ ਸਟਾਰ ਦੀ ਬਿੱਕ ਉੱਪਰ ਤੋਂ ਵੱਡੀ ਹੈ। ਇਹ ਆਪਾਂ ਤਿੰਨੇ ਕੈਂਡਲਾਂ ਨੂੰ ਮਤਲਬ ਕਿ ਪੂਰੀ ਤਰ੍ਹਾਂ ਸਮਝ ਕੇ ਚੱਲਾਂਗੇ। ਫਿਰ ਅੱਗੇ ਜਿਵੇਂ ਤਾਂ ਆਪਾਂ ਪਹਿਲਾਂ ਗੂਗਲ ਦੇ ਵਿੱਚ ਦੇਖਿਆ ਕਿ ਬਹੁਤ ਸਾਰੇ ਟੈਪਸ ਨੇ, ਹੈ ਨਾ, ਉਹਨਾਂ ਨੂੰ ਸੈਲਫ ਸਟੱਡੀ ਕਰਕੇ ਲਗਾ ਲਓ, ਜਾਂ ਆਪਾਂ ਹੌਲੀ ਹੌਲੀ ਜਿੰਨਾ ਕੁ ਹੋ ਸਕਦਾ ਉਹਨਾਂ ਨੂੰ ਕਲੀਅਰ ਕਰਦੇ ਚੱਲਾਂਗੇ। ਪਰ ਜੇ ਆਪਾਂ ਇਹਨਾਂ ਦੇ ਵਿੱਚ ਵੀ ਪਰਫੈਕਸ਼ਨ ਪਾਉਂਦੇ ਹਾਂ ਪੂਰੀ ਦੀ ਪੂਰੀ, ਕਿਉਂਕਿ ਜੇ ਆਪਾਂ ਕਹਿ ਦਈਏ ਕਿ ਸਾਰੇ ਦੇ ਸਾਰੇ 'ਚ ਪਰਫੈਕਟ ਹੋ ਜਾਵਾਂਗੇ, ਉਹ ਕਦੇ ਨਹੀਂ ਹੁੰਦਾ। ਇਹਦੇ ਵਿੱਚੋਂ ਕੀ ਹੈ ਕਿ ਆਪਾਂ ਨੇ ਇੱਕ ਸੈਟਅਪ ਚੂਜ਼ ਕਰਨਾ ਹੁੰਦਾ, ਕਿ ਜਦੋਂ ਆਪਾਂ ਮੰਨ ਕੇ ਚੱਲੀਏ ਕਿ ਸਾਨੂੰ ਹੈਮਰ ਕੈਂਡਲ ਵਾਲਾ ਪੈਟਰਨ ਮਿਲਿਆ, ਅਸੀਂ ਨੇ ਉਹਦੀ ਟ੍ਰੇਡ ਕਰਨੀ ਹੈ, ਜਾਂ ਸ਼ੂਟਿੰਗ ਸਟਾਰ ਵਾਲਾ ਮਿਲਿਆ, ਜਾਂ ਇਨਗਲਫਿੰਗ ਵਾਲਾ ਬਣਿਆ। ਇਹਦੇ ਨਾਲ ਹੁੰਦਾ ਕੀ ਹੈ
ਕਿ ਜਿਹੜੀ ਸਾਡੀ ਟ੍ਰੇਡ ਕਰਨ ਦੀ ਕੁਆਂਟੀਟੀ ਆ ਉਹ ਘਟ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਬਿਨ ਗੱਲ ਤੋਂ ਟ੍ਰੇਡਿੰਗ ਦੇ ਵਿੱਚ ਬੈਠ ਜਾਂਦੇ ਹਾਂ, ਸਾਨੂੰ ਲੌਜਿਕ ਕੋਈ ਪਤਾ ਨਹੀਂ ਹੁੰਦਾ, ਤੇ ਅਸੀਂ ਕੀ ਕਰ ਦਿਆਂਗੇ, ਤੇ ਅੰਨ੍ਹੇਵਾਹ ਟ੍ਰੇਡ ਕਰਨੀ ਸਟਾਰਟ ਕਰ ਦਿੰਦੇ ਹਾਂ ਕਿ ਜਿੱਥੇ ਵੀ ਸਾਨੂੰ ਕੋਈ ਗ੍ਰੀਨ ਕੈਂਡਲ ਲੱਗੀ ਉੱਥੇ ਬਾਏ ਕਰ ਲਿਆ, ਜਿੱਥੇ ਰੈੱਡ ਲੱਗੀ ਉੱਥੇ ਸੈੱਲ ਕਰਤਾ। ਕੋਈ ਆਪਾਂ ਨੂੰ ਉਹਦੀ ਮਤਲਬ ਕਿ ਪੂਰੀ ਦੀ ਪੂਰੀ ਕਲੈਰਿਟੀ ਨਹੀਂ ਹੁੰਦੀ ਕਿ ਮਾਰਕੀਟ ਹੈ ਜਿਹੜੀ ਅਪ ਸਾਈਡ ਜਾਣੀ ਹੈ ਜਾਂ ਡਾਊਨ ਸਾਈਡ ਜਾਣੀ ਹੈ। ਹੁਣ ਜਦੋਂ ਆਪਾਂ ਇਹਦੇ ਅਕੋਰਡਿੰਗ ਟ੍ਰੇਡ ਕਰਾਂਗੇ ਤਾਂ ਇਹਦੇ ਨਾਲ ਫਾਇਦਾ ਕੀ ਹੋਊਗਾ? ਨੰਬਰ 1 ਤਾਂ ਸਾਡੀ ਟ੍ਰੇਡ ਦੀ ਜਿਹੜੀ ਕੁਆਂਟੀਟੀ ਹੈ ਉਹ ਘਟੂਗੀ, ਸੈਕੰਡਲੀ ਪਰਫੈਕਸ਼ਨ ਵਧੂਗੀ। ਹੁਣ ਇਹਨਾਂ ਨੂੰ ਇਹ ਕੈਂਡਲਾਂ ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਵੀ ਕੈਂਡਲ ਬਣ ਗਈ ਅਸੀਂ ਨੇ ਉੱਥੇ ਟ੍ਰੇਡ ਕਰ ਦੇਣੀ ਹੈ। ਇਹਨਾਂ ਨੂੰ ਦੇਖ ਕੇ ਮਤਲਬ ਕਿ ਇਹਨਾਂ ਦੀ ਵੀ ਇੱਕ ਜਗ੍ਹਾ ਹੁੰਦੀ ਹੈ ਵੀ ਕਿਹੜੀ ਜਗ੍ਹਾ ਦੇ ਉੱਪਰ ਕਿਹੜੀ ਕੈਂਡਲ ਬਣੇ, ਔਰ ਉਦੋਂ ਬਾਅਦ ਦੇ ਵਿੱਚ ਉਹਦੇ ਵਿੱਚ ਕਲੀਅਰਟੀ ਕਿੰਨੀ ਕੁ ਆਉਂਦੀ ਹੈ ਉਹ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਹੈਮਰ ਕੈਂਡਲ ਦੀ। ਹੈਮਰ ਕੈਂਡਲ ਦੀ ਕੀ ਮਤਲਬ ਕਿ ਆਇਡੈਂਟੀਫਿਕੇਸ਼ਨ ਕੀ ਹੈ? ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਵਿਕ ਵੱਡੀ ਹੈ ਤੇ ਉਹਦਾ ਜਿਹੜਾ ਉੱਪਰਲਾ ਪਾਰਟ ਹੈ ਉਹ ਕੀ ਹੈ? ਛੋਟਾ ਹੈ। ਹੁਣ ਮੰਨ ਕੇ ਚਲੋ ਜਿਵੇਂ ਆਪਾਂ ਕੱਲ ਸਮਝੇ ਸੀਗੇ ਵੀ ਇਹ ਬਣੀ ਕਿਵੇਂ ਹੋਣੀ, ਮਤਲਬ ਕਿ ਇਹ ਓਪਨ ਹੋਈ ਹੋਣੀ 100 ਤੋਂ, ਉਦੋਂ ਬਾਅਦ ਦੇ ਵਿੱਚ ਨੀਚੇ ਤੱਕ 50 ਤੱਕ ਗਈ, ਤੇ ਕਲੋਜ਼ ਹੋਣ ਵੇਲੇ ਕੀ ਸੀ ਟਾਈਮ ਇਹਦਾ? 120 ਰੁਪਏ ਸੀਗਾ ਇਹਦਾ, ਜੋ ਵੀ ਇਹਦਾ ਪ੍ਰਾਈਸ ਸੀਗਾ। ਤੇ 120 ਤੇ ਇਹਨੇ ਹਾਈ ਵੀ ਬਣਾਤਾ, ਮੀਨਸ ਕਿ ਉਸ ਟਾਈਮ ਦਾ ਜਿਹੜਾ ਹਾਈਐਸਟ ਜਿਹੜਾ ਪ੍ਰਾਈਸ ਸੀ ਉਹ ਕੀ ਸੀ? 120। ਤੇ ਉੱਥੇ ਹੀ ਜਾ ਕੇ ਕੀ ਹੋ ਗਈ ਇਹ? ਕਲੋਜ਼। ਮੀਨਸ ਕਿ ਹੁਣ ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਖੋਲ੍ਹ ਕੇ ਦੇਖਦੇ ਹਾਂ ਕਿ ਅਸਲ ਦੇ ਵਿੱਚ ਇਹ ਕੈਂਡਲ ਬਣੀ ਕਿਵੇਂ ਹੈ, ਥੋੜ੍ਹਾ ਡਿਟੇਲ ਦੇ ਵਿੱਚ ਚੱਲਦੇ ਆਂਗੇ, ਤਾਂ ਉਹਦੇ ਵਾਸਤੇ ਕੀ ਹੈ, ਮੰਨ ਕੇ ਚੱਲੋ ਜਿਵੇਂ ਤੁਹਾਨੂੰ ਦੱਸਿਆ ਹਾਈ, ਲੋ, ਓਪਨ ਤੇ ਜਿਹੜਾ ਕਲੋਜ਼ ਹੈ 4 ਆਪਸ਼ਨਾਂ ਹੁੰਦੀਆਂ ਨੇ, ਉਹ ਤੁਹਾਡੇ ਸਾਹਮਣੇ ਸਾਰੀਆਂ ਕਲੀਅਰ ਨੇ। ਹੁਣ ਆਪਾਂ ਮੰਨ ਕੇ ਚੱਲੋ ਕਿ 5 ਮਿੰਟ ਦੇ ਟਾਈਮ ਫਰੇਮ ਦੇ ਨਾਲ ਕੰਪੇਅਰ ਕਰਦੇ ਹਾਂ ਇਹਦਾ ਕੈਂਡਲ ਦਾ, ਕਿ 5 ਮਿੰਟ ਦੇ ਵਿੱਚ ਜਿਹੜੀ ਕੈਂਡਲ ਹੈ ਉਹ ਕਿਵੇਂ ਕਿਵੇਂ ਬਣੀ ਤੇ ਮਾਰਕੀਟ ਦੇ ਵਿੱਚ ਕੀ ਕੀ ਮੂਵ ਆਇਆ, ਕਿਵੇਂ ਕਿਵੇਂ ਮਤਲਬ ਕਿ ਇਹ ਕੈਂਡਲ ਬਣੀ। ਤਾਂ ਅਸੀਂ ਨੇ ਕੀਤਾ ਇੱਥੇ 5 ਮਿੰਟ ਦਾ ਕੀ ਕਰ ਲਿਆ, ਟਾਈਮ ਫਰੇਮ ਸੈੱਟ ਕਰ ਲਿਆ। ਹੁਣ ਉਹਦੇ ਅਕੋਰਡਿੰਗ ਦੇਖਦੇ ਹਾਂ ਤੇ ਇਹ ਕੈਂਡਲ ਬਣੀ ਕਿਵੇਂ। ਹੁਣ ਮੰਨ ਕੇ ਚੱਲੋ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਓਪਨ ਜਿਹੜੀ ਗ੍ਰੀਨ ਕੈਂਡਲ ਹੁੰਦੀ ਹੈ ਉਹਦਾ ਓਪਨ ਪ੍ਰਾਈਸ ਕੀ ਹੁੰਦਾ? ਨੀਚੇ ਹੁੰਦਾ। ਇਹਦਾ ਮਤਲਬ ਕਿ ਇਹ 120 ਤੋਂ ਸੌਰੀ 100 ਰੁਪਏ ਤੋਂ ਕੀ ਹੋਈ? ਇਹ ਓਪਨ ਹੋਈ। ਉਦੋਂ ਬਾਅਦ ਦੇ ਵਿੱਚ 1 ਮਿੰਟ ਦੇ ਵਿੱਚ ਥੋੜ੍ਹੀ ਜਿਹੀ ਨੀਚੇ ਆ ਗਈ, ਜੋ ਵੀ ਕੈਂਡਲ ਸੀਗੀ, ਦੂਜੇ ਮਿੰਟ ਦੇ ਵਿੱਚ ਨੀਚੇ ਆ ਗਈ। ਨੀਚੇ ਆ ਕੇ ਇਹਨੇ ਕੀ ਬਣਾ ਲਿਆ? ਆਪਣਾ ਲੋ ਬਣਾ ਲਿਆ, ਠੀਕ ਹੈ ਨਾ। ਤੇ ਲੋ ਬਣਾਉਣ ਤੋਂ ਬਾਅਦ ਦੇ ਵਿੱਚ ਉਦੋਂ ਬਾਅਦ ਦੇ ਵਿੱਚ ਕੀ ਹੈ, ਇਹਦੇ ਵਿੱਚ ਬਾਇਰ ਜੁੰਡੇ ਸਟਾਰਟ ਹੋ ਗਏ। ਹੁਣ ਦੇਖੋ ਜਿਹੜੀ ਮਾਰਕੀਟ ਹੈ ਅਪ ਡਾਊਨ ਕਿਉਂ ਹੁੰਦੀ ਹੈ? ਕਿਉਂਕਿ ਹਰੇਕ ਬੰਦੇ ਦਾ ਕੀ ਹੁੰਦਾ? 2 ਟਾਰਗੇਟ ਹੁੰਦੇ ਨੇ। ਇੱਕ ਤਾਂ ਜਿਨ੍ਹਾਂ ਨੇ ਪ੍ਰੋਡਕਟ ਕੋਈ ਬਾਏ ਕੀਤਾ ਹੋਇਆ, ਸੌਰੀ ਸਟਾਕ ਬਾਏ ਕੀਤਾ ਹੋਇਆ, ਉਹਨਾਂ ਨੇ ਇੱਕ ਟਾਰਗੇਟ ਪੁਆਇੰਟ ਰੱਖਿਆ ਹੁੰਦਾ। ਜਿਵੇਂ ਮੰਨ ਕੇ ਚੱਲੋ ਕਿ ਕਿਸੇ ਨੇ 100 ਰੁਪਏ 'ਤੇ ਬਾਏ ਕੀਤਾ, ਜਿਵੇਂ ਆਪਾਂ ਕੋਈ ਵੀ ਚੀਜ਼ ਕਰਦੇ ਆਂਗੇ ਤਾਂ ਫਾਇਦੇ ਵਾਸਤੇ ਕਰਦੇ ਹਾਂ, ਬਟ ਇੱਕ ਵਾਰ ਕੀ ਹੁੰਦਾ ਸਾਡਾ ਇੱਕ ਇੱਕ ਕੰਡੀਸ਼ਨ ਹੁੰਦੀ ਹੈ ਕਿ ਅਸੀਂ 100 ਤੇ ਬਾਏ ਕਰ ਲਿਆ, ਜੇ ਮੰਨ ਕੇ ਚਲੋ ਸਾਨੂੰ 120 ਤੇ ਚੱਲ ਗਿਆ ਇਹ, ਜਾਂ ਸਪੋਜ਼ ਕਰੋ 150 ਤੇ, ਇੱਕ ਟਾਰਗੇਟ ਆਪਾਂ ਅਚੀਵ ਕਰਨ ਵਾਸਤੇ ਉਹਨੂੰ ਪਹਿਲੇ ਆਪਣੇ ਮਾਈਂਡ ਦੇ ਵਿੱਚ ਮਾਈਂਡ ਸੈੱਟ ਬਿਠਾ ਲੈਂਦੇ ਹਾਂ ਕਿ ਜਦੋਂ ਇਹ ਉਹ ਜਗ੍ਹਾ ਤੇ ਗਿਆ ਤਾਂ ਅਸੀਂ ਉੱਥੇ ਹੀ ਕਰ ਦਾਂਗੇ, ਸੈੱਲ ਕਰ ਦਾਂਗੇ। ਜਾਂ ਕੀ ਹੁੰਦਾ ਹੈ, ਆਪਾਂ ਵੇਟ ਕਰ ਰਹੇ ਹੁੰਦੇ ਮਾਰਕੀਟ ਦੀ ਕਿ ਜਿਹੜਾ ਰੇਟ ਹੈ ਹੁਣ ਇਹ ਮਹਿੰਗਾ ਹੈ, ਜਦੋਂ ਨੀਚੇ ਆ ਗਿਆ, ਮੰਨ ਕੇ ਚਲੋ ਜਿਵੇਂ ਪਹਿਲਾਂ ਸੀਗਾ ਕਿ ਹੁਣ ਇਹਦਾ ਰੇਟ ਕੀ ਸੀ? 100 ਰੁਪਏ। ਕੁਛ ਕੁ ਬੰਦੇ ਇਹ ਸੀਗੇ ਜਿਹੜੇ ਕਹਿੰਦੇ ਸੀਗੇ ਕਿ ਇਹ ਮਹਿੰਗਾ, ਜਦੋਂ 50 ਤੇ ਆ ਗਿਆ ਆਪਾਂ ਉਦੋਂ ਇਹਨੂੰ ਖਰੀਦਣਾ ਹੈ, ਔਰ ਉਹਦੇ ਅਕੋਰਡਿੰਗ ਜਦੋਂ ਇਹਦਾ ਰੇਟ 50 ਤੇ ਆ ਗਿਆ ਉਹਨਾਂ ਨੇ ਖਰੀਦਣਾ ਸਟਾਰਟ ਕਰਤਾ। ਜਦੋਂ ਖਰੀਦਣ ਲੱਗੇ ਤਾਂ ਇਹਦਾ ਜਿਹੜਾ ਪ੍ਰਾਈਸ ਸੀ ਉਹ ਕੀ ਹੋਣ ਲੱਗ ਗਿਆ? ਇਨਕਰੀਜ਼ ਹੋਣ ਲੱਗ ਗਿਆ। ਮੀਨਸ ਕਿ ਕੈਂਡਲ ਉੱਪਰ ਨੂੰ ਜਾਣਾ ਸਟਾਰਟ ਹੋ ਗਈ। ਤੀਜੇ ਮਿੰਟ ਦੇ ਵਿੱਚ ਇੱਥੇ ਗਈ, ਚੌਥੇ ਮਿੰਟ ਦੇ ਵਿੱਚ ਇੱਥੇ ਗਈ, ਤੇ 5ਵੇਂ ਮਿੰਟ ਦੇ ਵਿੱਚ ਉਹ 120 ਤੇ ਚਲੀ ਗਈ। ਤਾਂ ਇੱਥੇ ਜਾ ਕੇ ਕੀ ਹੋ ਗਈ? ਉਹ ਕਲੋਜ਼ ਵੀ ਹੋ ਗਈ ਤੇ ਨਾਲ ਉਹਦੇ ਆਪਣਾ ਕੀ ਬਣਾਤਾ? ਹਾਈ। ਹੁਣ ਇੱਥੇ ਕੀ ਹੋਇਆ? ਮੀਨਸ ਕਿ ਓਪਨ ਪ੍ਰਾਈਸ ਤੋਂ ਲੈ ਕੇ ਜਿਹੜਾ ਇਹਦਾ ਹਾਈ ਹੈ, ਜਾਂ ਆਪਾਂ ਕਲੋਜ਼ਿੰਗ ਪ੍ਰਾਈਸ ਕਹਿ ਸਕਦੇ ਹਾਂ, ਉੱਥੇ ਤੱਕ ਕੀ ਹੋ ਗਿਆ? 20 ਰੁਪਏ ਦਾ ਕੀ ਹੋਇਆ? ਪ੍ਰੋਫਿਟ ਹੋ ਗਿਆ। ਇਹ ਕੈਂਡਲ ਐਦਾਂ ਕੰਮ ਕਰਦੀ ਹੈ। ਸੋ ਇਸ ਕੈਂਡਲ ਨੂੰ ਲੈ ਕੇ ਕਿਸੇ ਨੂੰ ਕੁਝ ਨਾ ਸਮਝ ਆਇਆ ਹੋਵੇ, ਟਾਈਮ ਫਰੇਮ ਨੂੰ ਲਾ ਕੇ ਕਹਿ ਲਓ, ਜਾਂ ਫਿਰ ਕਹਿ ਦਈਏ ਟੋਟਲੀ ਕੁਝ ਨਹੀਂ ਕਲੀਅਰ ਹੋਇਆ, ਤਾਂ ਤੁਸੀਂ ਆਪਣੇ ਕੁਐਸਚਨ ਪੁੱਟ ਕਰ ਸਕਦੇ ਹੋ। ਸੋ ਅੱਗੇ ਚੱਲਣ ਤੋਂ ਪਹਿਲਾਂ ਜੇ ਥੋੜ੍ਹਾ ਜਿਹਾ ਆਪਾਂ ਕੱਲ੍ਹ ਵਾਲੀ ਕਲਾਸ ਦੇ ਅਕੋਰਡਿੰਗ ਡਿਸਕਸ ਕਰ ਲਈਏ ਨਾ, ਤੇ ਉਹਦੇ ਅਕੋਰਡਿੰਗ ਕੁਐਸਚਨਿੰਗ ਕਰ ਲਈਏ, ਤਾਂ ਅੱਗੇ ਚੱਲਦੇ ਹਾਂ ਆਪਾਂ। ਤੇ ਜਿਨ੍ਹਾਂ ਨੂੰ ਕੁਐਸਚਨ ਦਾ ਜਵਾਬ ਪਤਾ ਹੋਊਗਾ ਆਪਣਾ ਹੈਂਡ ਰੇਜ਼ ਕਰ ਲਿਓ, ਤੇ ਅਦਰਵਾਈਜ਼ ਆਪਾਂ ਦੁਬਾਰੇ ਉਹਨੂੰ ਫਿਰ ਕਲੈਰੀਫਾਈ ਕਰ ਦਾਂਗੇ। ਹੁਣ ਕੱਲ੍ਹ ਆਪਾਂ ਨੇ ਇੱਕ ਤਾਂ ਟ੍ਰੇਡਿੰਗ ਦੇ ਟਾਈਪਸ ਪੜ੍ਹੀਆਂ ਸੀ, ਇੱਕ ਟ੍ਰੇਡਰ ਦੀਆਂ ਟਾਈਪਸ ਪੜ੍ਹੀਆਂ ਸੀ ਨਾ। ਤੇ ਟ੍ਰੇਡਿੰਗ ਦੀਆਂ ਟਾਈਪਸ ਕਿਹੜੀਆਂ ਕਿਹੜੀਆਂ ਨੇ ਉਹਦੇ ਬਾਰੇ ਕਿੰਨਾ ਨੂੰ ਪਤਾ ਹੈ, ਉਹ ਥੋੜ੍ਹਾ ਜਿਹਾ ਆਪਣਾ ਹੈਂਡ ਰੇਜ਼ ਕਰ ਦਿਓ। ਨਾਲ ਦੀ ਨਾਲ ਉਹਨੂੰ ਇੱਕ ਐਗਜ਼ਾਮਪਲ ਐਜ਼ ਐਗਜ਼ਾਮਪਲ ਪੂਰਾ ਦਾ ਪੂਰਾ ਕਲੈਰੀਫਾਈ ਕਰ, ਚਾਹੇ ਇੱਕ ਆਪਾਂ ਕਹਿ ਦਈਏ ਕਿ ਇੱਕ ਟਾਈਪ ਦਾ ਪਤਾ ਹੈ, 2 ਦਾ ਪਤਾ ਹੈ, ਕੋਈ ਜ਼ਰੂਰੀ ਜਿੰਨਾ ਹੀ ਪਤਾ ਐਕਸਪਲੇਨ ਕਰ ਦਿਓ ਇੱਕ ਵਾਰ ਹੈਂਡ ਰੇਜ਼ ਕਰਕੇ, ਅਤੇ ਫਿਰ ਆਪਾਂ ਅੱਗੇ ਚੱਲਦੇ ਹਾਂ।
ਇਹਨਾਂ ਨੂੰ ਕਲੀਅਰ ਹੈਗਾ? ਤਾਂ ਮਤਲਬ ਸਾਰਿਆਂ ਨੂੰ ਡਾਊਟ ਹੈ? ਹਾਂਜੀ ਲਵਲੀਨ ਕੌਰ ਜੀ, ਕਰੋ ਐਕਸਪਲੇਨ। ਕਿਹੜੇ ਕਿਹੜੇ ਪਤਾ ਤੁਹਾਨੂੰ ਟਾਈਪਸ? ਹਾਂਜੀ ਸਰ, ਇਹ ਸਕੈਲਪਿੰਗ ਹੁੰਦੀ ਆ, ਇੰਟਰਾਡੇ ਟ੍ਰੇਡਿੰਗ ਹੁੰਦੀ ਆ, ਤੇ ਸਵਿੰਗ ਟ੍ਰੇਡਿੰਗ ਹੁੰਦੀ ਆ, ਐਂਡ ਪੋਜੀਸ਼ਨਲ ਟ੍ਰੇਡਿੰਗ। ਵੈਰੀ ਗੁੱਡ। ਜੀ ਸਕੈਲਪਿੰਗ ਦੇ ਵਿੱਚ ਕੀ ਕੁਛ ਆ ਜਾਂਦਾ ਹੈ? ਸਰ, ਉਹ ਕੁਝ ਮਿੰਟਾਂ ਦੇ ਵਿੱਚ ਹੁੰਦੀ ਆ, ਉਹ ਕੁਝ ਮਿੰਟਸ ਤੋਂ ਲੈ ਕੇ 2-3 ਮਿੰਟ ਦੇ ਵਿੱਚ ਹਾਂ ਹਾਂ ਠੀਕ। ਜੀ। ਤੇ ਸੈਕੰਡਲੀ ਇਨਵੈਸਟਮੈਂਟ ਤੇ ਟ੍ਰੇਡਿੰਗ ਦੇ ਵਿੱਚ ਕੀ ਫਰਕ ਹੈ, ਥੋੜਾ ਜਿਹਾ ਕਲੀਅਰ ਕਰ ਸਕਦੇ ਹੋ? ਸਰ, ਜਿੱਥੇ ਤੱਕ ਮੈਨੂੰ ਲੱਗ ਰਿਹਾ ਹੈ ਵੀ ਇਨਵੈਸਟਮੈਂਟ ਲੌਂਗ ਟਰਮ ਹੁੰਦੀ ਹੈ ਤੇ ਟ੍ਰੇਡਿੰਗ ਸ਼ਾਰਟ ਟਰਮ ਲਈ ਹੁੰਦੀ ਆ। ਜਿਵੇਂ ਇਨਵੈਸਟਮੈਂਟ ਆਪਾਂ ਕੋਈ ਪ੍ਰਾਪਰਟੀ ਬਾਏ ਕਰਦੇ ਆ, ਤੇ ਟ੍ਰੇਡਿੰਗ ਕਿਵੇਂ ਕਿਵੇਂ ਉਹ ਨਹੀਂ ਹਾਂਜੀ ਸਪੋਜ਼ ਹਾਂਜੀ ਕਰੋ ਜਿਵੇਂ ਆਪਾਂ ਕੱਲ ਜੀ ਐਗਜ਼ਾਮਪਲ ਦਿੱਤੀ ਸੀ, ਜਿਵੇਂ ਕੋਈ ਸ਼ਾਪਕੀਪਰ ਹੈ ਜਾਂ ਆਪਾਂ ਕਹਿ ਦਈਏ ਫਲ ਵੇਚਦਾ ਜਾਂ ਕੋਈ ਸਬਜ਼ੀਆਂ ਵੇਚਦਾ, ਉਦਾਂ ਹਾਂਜੀ ਕਰਕੇ ਮਤਲਬ ਕਿ ਸ਼ਾਰਟ ਟਰਮ ਹਾਂਜੀ ਹਾਂਜੀ ਵਾਸਤੇ। ਜਸਟ ਸ਼ਾਰਟ ਟਰਮ ਲਈ। ਹਾਂਜੀ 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 ਮੈਨੂੰ ਉਹ ਚੀਜ਼। ਉਦਾਂ ਕਲੀਅਰ ਸੀਗਾ, ਬਟ ਐਕਸਪਲੇਨ ਨਹੀਂ ਕਰਨਾ ਆ ਰਿਹਾ ਨਹੀਂ ਸੀ। ਨਹੀਂ ਨਹੀਂ ਨਹੀਂ, ਚਲੋ ਕੋਈ ਹਾਂਜੀ ਗੱਲ ਨਹੀਂ, ਇਹ ਜੀ ਬਾਕੀ ਸਾਰਿਆਂ ਦਾ ਵੀ ਪੁਆਇੰਟ ਕਲੀਅਰ ਹੋ ਗਿਆ ਹੋਊਗਾ ਨਾ। ਜੀ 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 ਤੇ ਚਲੋ ਹੈਂਡ ਡਾਊਨ ਕਰ ਲਓ। ਜੀ, ਥੈਂਕ ਯੂ ਤੇ ਜੀ। ਓਕੇ ਜੀ, ਵੈਲਕਮ। ਹਾਂਜੀ ਹੁਣ ਆਪਾਂ ਅੱਗੇ ਚੱਲਦੇ ਆਂਗੇ। ਤੇ ਸਭ ਤੋਂ ਪਹਿਲਾਂ ਗੱਲ ਕਰਨ ਲੱਗੇ ਆਪਾਂ ਹੈਮਰ ਕੈਂਡਲ ਬਾਰੇ, ਕਿ ਹੈਮਰ ਕੈਂਡਲ ਨੂੰ ਯੂਜ਼ ਕਿਵੇਂ ਕਰਨਾ ਹੈ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜ਼ਰੂਰੀ ਨਹੀਂ ਜਿੱਥੇ ਵੀ ਸਾਨੂੰ ਹੈਮਰ ਕੈਂਡਲ ਮਿਲੀ ਆਪਾਂ ਨੇ ਉੱਥੇ ਟ੍ਰੇਡ ਕਰਨੀ ਸਟਾਰਟ ਕਰਤੀ। ਇਹਦੀਆਂ ਵੀ ਕੁਝ ਕੰਡੀਸ਼ਨਾਂ ਨੇ, ਜਿਵੇਂ ਆਪਾਂ ਕਹਿ ਰਹੇ ਹਾਂ ਸਟੈਪ ਬਾਏ ਸਟੈਪ ਟ੍ਰੇਡਿੰਗ ਬਾਰੇ ਸਿੱਖਣਾ। ਇਹਦਾ ਕੀ ਹੈ ਕਿ ਮਾਰਕੀਟ ਦਾ ਜਿਹੜਾ ਬਿਹੇਵੀਅਰ ਹੈ ਉਹ ਕੀ ਹੋਵੇ, ਡਾਊਨ ਸਾਈਡ ਨੂੰ ਹੋਵੇ, ਮਾਰਕੀਟ ਨੀਚੇ ਨੂੰ ਆ ਰਹੀ ਹੋਵੇ, ਤੇ ਇੱਕ ਸਪੋਰਟ ਤੇ। ਹੁਣ ਸਪੋਰਟ, ਰੈਜ਼ਿਸਟੈਂਸ ਤੇ ਟ੍ਰੈਂਡ ਲਾਈਨ, ਇਹ ਆਪਣੇ ਨੈਕਸਟ ਚੈਪਟਰ ਦੇ ਵਿੱਚ ਕਲੀਅਰ ਕਰਾਂਗੇ ਕਿ ਸਪੋਰਟ ਕੀ ਹੈ, ਕਿਵੇਂ ਬਣਦੀ ਹੈ, ਤੇ ਆਪਾਂ ਕਿਵੇਂ ਉਹ ਸਪੋਰਟ ਦੀ ਲਾਈਨ ਡਰਾ ਕਰਨੀ ਹੈ। ਉਹ ਨੈਕਸਟ ਚੈਪਟਰ ਦੇ ਵਿੱਚ ਆਪਾਂ ਕਲੀਅਰ ਕਰਨਾ ਉਹਨੂੰ। ਮੀਨਸ ਕਿ ਇੱਕ ਐਗਜ਼ੈਕਟ ਸਪੋਰਟ ਤੇ। ਸਪੋਰਟ ਕੀ ਹੁੰਦੀ ਹੈ, ਜਿਵੇਂ ਮੰਨ ਕੇ ਚੱਲੋ ਆਪਣੇ ਜਿਹੜਾ ਘਰ ਦਾ ਨੀਚੇ ਵਾਲਾ ਫਰਸ਼ ਹੈ ਉਹ ਸਪੋਰਟ ਹੈ, ਛੱਤ ਕੀ ਹੈ, ਉਹ ਉਹਦਾ ਰੈਜ਼ਿਸਟੈਂਸ ਹੈ, ਠੀਕ ਹੈ। ਤੇ ਉਹਦੇ ਅਕੋਰਡਿੰਗ ਕੀ ਹੈ ਕਿ ਜਦੋਂ ਇੱਕ ਪ੍ਰੋਪਰ ਸਪੋਰਟ ਤੇ ਆ ਕੇ ਕੀ ਬਣੇ, ਹੈਮਰ ਕੈਂਡਲ ਬਣੇ, ਤਾਂ ਇੱਥੋਂ ਕੀ ਹੋ ਜਾਂਦਾ ਹੈਗਾ, ਜਿਹੜਾ ਅਸੀਂ ਐਸਟੀਮੇਟ ਲਾ ਲੈਂਦੇ ਹਾਂ, ਕਿਉਂਕਿ ਇਹਦੇ ਵਿੱਚ ਐਗਜ਼ੈਕਟ ਮੈਂ ਕਹਿ ਸਕਦਾ ਨਾ ਕੋਈ ਹੋਰ ਕਹਿ ਸਕਦਾ ਕਿ ਜੇ ਆਹ ਚੀਜ਼ ਬਣੀ ਤਾਂ ਐਵੇਂ ਹੋਣਾ ਹੀ ਹੋਣਾ। ਇਹਦੇ ਵਿੱਚ ਕੀ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਤੁੱਕੇ ਨਾਲ ਟ੍ਰੇਡ ਕਰਨ ਨਾਲੋਂ ਇੱਕ ਥੋੜੀ ਜਿਹੀ ਪਰਫੈਕਸ਼ਨ ਆ ਜਾਂਦੀ ਹੈ ਜੇ ਆਪਾਂ ਐਵੇਂ ਕਰਦੇ ਹਾਂ ਕਿ ਜੇ ਇੱਥੇ ਇਹ ਕੈਂਡਲ ਬਣੇ ਤਾਂ ਜਿਹੜਾ ਮਾਰਕੀਟ ਦਾ ਕੀ ਹੋ ਜਾਂਦਾ, ਅੱਪ ਜਾਣ ਦੇ ਚਾਂਸਸ ਹੋ ਜਾਂਦੇ ਆ ਕਿ ਅਸੀਂ ਆਰਡਰ ਨੂੰ ਬਾਏ ਕਰ ਸਕਦੇ ਹਾਂ। ਤਾਂ ਉਹਦੇ ਵਿੱਚ ਕੀ ਪਰਫੈਕਸ਼ਨ ਕੀ ਹੁੰਦੀ ਹੈ ਕਿ ਜੇਕਰ ਅਸੀਂ ਇਸੇ ਨੂੰ ਹੈਮਰ ਕੈਂਡਲ ਵਾਲਾ ਜੋ ਵੀ ਪੈਟਰਨ ਬਣ ਰਿਹਾ ਇਸ ਨੂੰ ਫੋਲੋ ਕਰ ਰਹੇ ਹਾਂ, ਤਾਂ ਮੰਨ ਕੇ ਚਲੋ ਜੇ ਅਸੀਂ 10 ਟ੍ਰੇਡਾਂ ਕਰਦੇ ਹਾਂ, ਉਹਦੇ ਵਿੱਚੋਂ 9 ਜਾਂ 8 ਇਹ ਸਾਡੀਆਂ ਸਹੀ ਜਾਣਗੀਆਂ। ਇੱਕ ਪਰਫੈਕਸ਼ਨ ਹੈ, ਮੀਨਸ ਕਿ ਲੌਜਿਕ ਦੇ ਨਾਲ ਆਪਾਂ ਟ੍ਰੇਡ ਕਰ ਰਹੇ ਹਾਂਗੇ, ਕੋਈ ਤੁੱਕੇ ਨਾਲ ਨਹੀਂ ਕਰ ਰਹੇ ਕਿ ਜਿੱਥੋਂ ਜੀ ਕੀਤਾ ਲੈ ਲਿਆ। ਇਹਦੇ ਵਿੱਚ ਕੀ ਹੈ, ਨਾਲ ਆਪਾਂ ਐਗਜ਼ੈਕਟ ਇਹ ਨਹੀਂ ਹੁੰਦਾ ਕਿ ਹਾਂ ਇਹ ਅਸੀਂ ਨੇ ਇੱਥੋਂ ਟ੍ਰੇਡ ਜੇ ਇਹ ਬਣ ਗਈ ਤਾਂ ਆਪਾਂ ਨੇ ਟ੍ਰੇਡ ਕਰਤੀ, ਤੇ ਉਦੋਂ ਬਾਅਦ ਦੇ ਵਿੱਚ ਕਈ ਵਾਰ ਕੀ ਹੈ, ਜਿਵੇਂ ਤੁਹਾਨੂੰ ਦੱਸਿਆ ਕਿ ਮਾਰਕੀਟ ਦਾ ਕੋਈ ਨਹੀਂ ਸਮਝ ਸਕਦਾ ਮਾਰਕੀਟ ਨੂੰ ਵੀ ਹਾਂ ਇੱਥੇ ਪੂਰੀ ਦੀ ਪੂਰੀ ਐਗਜ਼ੈਕਟ ਕਹਿ ਦਈਏ ਵੀ ਆਹ ਚੀਜ਼ ਹੋਊਗੀ। ਇਹਦੇ ਵਿੱਚ ਕੀ ਹੈ, ਸਿਰਫ ਆਪਾਂ ਆਪਣੀਆਂ ਕੰਡੀਸ਼ਨਾਂ, ਜਿਵੇਂ ਕਹਿ ਦਈਏ ਕਿ ਸਟਰੈਟਜੀ ਹੁੰਦੀ ਹੈ ਜਾਂ ਆਪਾਂ ਕਹਿ ਦਈਏ ਕੈਂਡਲ ਪੈਟਰਨ, ਉਹਨਾਂ ਨੂੰ ਅਪਲਾਈ ਕਰਕੇ ਟ੍ਰੇਡ ਕਰਨਾ ਹੁੰਦਾ। ਔਰ ਨਾਲ ਦੀ ਨਾਲ ਕੀ ਹੈ ਕਿ ਆਪਣੀ ਸੇਫਟੀ ਵਾਸਤੇ ਕੀ ਹੁੰਦਾ, ਆਪਾਂ ਨੂੰ ਇੱਕ ਸਟਾਪ ਲਾਸ ਜਿਹੜਾ ਉਹ ਫਿਕਸ ਕਰਕੇ ਰੱਖਣਾ ਪੈਂਦਾ। ਮੀਨਸ ਕਿ ਜਿਵੇਂ ਆਪਣੀ ਇਹ ਕੈਂਡਲ ਬਣੀ ਤਾਂ ਇੱਥੇ ਨਾਲ ਦੀ ਨਾਲ ਅਸੀਂ ਕੀ ਸੋਚਾਂਗੇ, ਟ੍ਰੇਡ ਲਵਾਂਗੇ ਅਪ ਸਾਈਡ ਦੀ, ਤੇ ਨਾਲ ਕੀ ਸੋਚਾਂਗੇ ਜਿਹੜੀ ਇਹਦੀ ਨੀਚੇ ਵਾਲੀ ਵਿਕ ਹੈ, ਕਿ ਜੇਕਰ ਵਿਕ ਨੂੰ ਨੀਚੇ ਨੂੰ ਆਪਣੇ ਕੀ ਹੈ ਮਾਰਕੀਟ ਜਾਂਦੀ ਹੈ, ਜਿਹੜੀ ਨੀਚੇ ਵਿਕ ਬਣ ਗਈ ਲੰਬੀ ਜੀ, ਵੀ ਜੇ ਕਈ ਵਾਰ ਉੱਪਰ ਮਾਰਕੀਟ ਨਾ ਗਈ, ਦੁਬਾਰਾ ਡਾਊਨ ਸਾਈਡ ਨੂੰ ਸਟਾਰਟ ਹੋ ਗਈ, ਤਾਂ ਜਿਹੜੀ ਵਿਕ ਹੈ ਵਿਕ ਤੋਂ ਕ੍ਰੋਸ ਕਰ ਗਈ ਜਦੋਂ ਮਾਰਕੀਟ, ਨਾਲ ਦੀ ਨਾਲ ਕੀ ਅਸੀਂ ਨੇ ਆਰਡਰ ਉਹ ਕੱਟ ਦੇਣਾ, ਚਾਹੇ ਉਹਦੇ ਵਿੱਚ ਸਾਡਾ 100 ਰੁਪਏ ਦਾ ਲਾਸ ਹੈ, 1000 ਦਾ, ਲੱਖ ਦਾ, ਕੁਛ ਵੀ ਹੈ। ਮੀਨਸ ਕਿ ਜਿੰਨਾ ਚਿਰ ਅਸੀਂ ਸਟਾਪ ਲਾਸ ਲਾ ਕੇ ਟ੍ਰੇਡ ਨਹੀਂ ਕਰਾਂਗੇ, ਉਹਨਾਂ ਚਿਰ ਅਸੀਂ ਰਿਸਕ ਦੇ ਵਿੱਚ ਹੀ ਟ੍ਰੇਡ ਕਰਾਂਗੇ। ਕਿਉਂਕਿ ਸਟਾਪ ਲਾਸ ਨਾਲ ਕੀ ਹੁੰਦਾ ਕਿ ਇੱਕ ਟਾਈਮ ਤੇ ਆ ਕੇ ਆਪਾਂ ਕੀ ਹੁੰਦਾ, ਜਦੋਂ ਇੱਥੇ ਸਪੋਜ਼ ਕਰੋ ਸਾਡਾ ਲਾਸ ਕੁਛ ਵੀ ਹੋ ਗਿਆ, ਅਸੀਂ ਨਿਕਲ ਗਏ, ਟੈਨਸ਼ਨ ਫਰੀ ਹੋ ਗਏ, ਬਟ ਜਦੋਂ ਮਾਰਕੀਟ ਹੇਠਾਂ ਜਾਣ ਲੱਗ ਜਾਂਦੀ ਹੈ ਤਾਂ ਉੱਥੇ ਜਾ ਕੇ ਅਸੀਂ ਫਸ ਜਾਂਦੇ ਹਾਂ, ਕਿਉਂਕਿ ਸਾਨੂੰ ਇਹ ਹੋ ਜਾਂਦਾ ਵੀ ਅਮਾਊਂਟ ਮੰਨ ਕੇ ਚਲੋ ਅਸੀਂ 1000 ਰੁਪਏ ਨਾਲ ਟ੍ਰੇਡ ਸਟਾਰਟ ਕੀਤੀ ਸੀ, ਇੱਥੇ ਹੋ ਸਕਦਾ ਹੈ ਕਿ ਸਾਡਾ 100 ਰੁਪਏ ਦਾ ਲਾਸ ਹੁੰਦਾ, ਬਟ ਜਦੋਂ 500 ਦਾ ਲਾਸ ਹੋ ਗਿਆ ਤਾਂ ਸਾਨੂੰ ਇਹ ਲੱਗਣ ਲੱਗ ਜਾਂਦਾ ਵੀ 500 ਤਾਂ ਸਾਡਾ ਗਿਆ, 500 ਹੀ ਰਹਿ ਗਿਆ, ਵੀ ਚਲੋ ਰਿਸਕ ਫੇਰ ਲੈ ਲੈਂਦੇ ਹਾਂ। ਉਹ ਉਵੇਂ ਕਰਕੇ ਕੀ ਹੈ, ਸਾਰੇ ਦਾ ਸਾਰਾ ਸਾਡਾ ਉਹ ਕਾਚ ਕਨਵਰਟ ਹੋ ਜਾਂਦਾ, ਲਾਸ ਦੇ ਵਿੱਚ ਕਨਵਰਟ ਹੋ ਜਾਂਦਾ।
ਵੀ ਇਹਨਾਂ ਦੇ ਲੌਜਿਕ ਦੇ ਨਾਲ, ਜਿਵੇਂ ਆਪਾਂ ਹੈਮਰ ਕੈਂਡਲ ਦੀ ਗੱਲ ਕਰ ਰਹੇ ਹਾਂ, ਜੇ ਇਹਦੇ ਨਾਲ ਟ੍ਰੇਡ ਕਰਨੀ ਹੈ ਤਾਂ ਨਾਲ ਕੀ ਹੈ, ਸਟਾਪ ਲਾਸ ਸਾਨੂੰ ਫਿਕਸ ਕਰਕੇ ਰੱਖਣੀ ਪਊ। ਸਟਾਪ ਲਾਸ ਸਾਨੂੰ ਹਰ ਇੱਕ ਟ੍ਰੇਡ ਦੇ ਨਾਲ ਫਿਕਸ ਕਰਨਾ ਪਊਗਾ ਕਿ ਜੇਕਰ ਅਸੀਂ ਇੱਥੋਂ ਟ੍ਰੇਡ ਕਰ ਰਹੇ ਹਾਂ ਔਰ ਸਾਡੇ ਅਕੋਰਡਿੰਗ, ਮੀਨਸ ਕਿ ਜਿਵੇਂ ਅਸੀਂ ਸਟੱਡੀ ਕੀਤੀ ਹੈ ਉਹਦੇ ਅਕੋਰਡਿੰਗ ਜੇ ਮਾਰਕੀਟ ਉਧਰ ਨਹੀਂ ਜਾ ਰਹੀ ਤਾਂ ਅਸੀਂ ਨੇ ਆਹ ਚੀਜ਼ ਨੂੰ ਕ੍ਰਾਸ ਹੋਣ ਤੋਂ ਪਹਿਲਾਂ ਪਹਿਲਾਂ ਟ੍ਰੇਡ ਕੱਟ ਦੇਣੀ ਹੈ। ਇਹੀ ਚੀਜ਼ਾਂ ਆਪਾਂ ਨੇ ਸਿੱਖਣੀਆਂ ਨੇ, ਇਹਨਾਂ ਚੀਜ਼ਾਂ ਦੀ ਪ੍ਰੈਕਟੀਕਲ ਕਰਨਾ ਹੈ, ਇਹਨਾਂ ਦੇ ਵਿੱਚ ਹੀ ਆਪਾਂ ਨੇ ਪਰਫੈਕਸ਼ਨ ਲੈਣੀ ਹੈ। ਇਹਨਾਂ ਦੇ ਵਿੱਚ ਹੀ ਸਾਨੂੰ ਇਹ ਕਲੀਅਰ ਹੋਊਗਾ ਕਿ ਹਾਂ ਬਾਕੀ ਦੇ ਵਿੱਚ ਜੇ ਅਸੀਂ ਹੈਮਰ ਕੈਂਡਲ ਨੂੰ ਇਕੱਲੀ ਨੂੰ, ਕਿਉਂਕਿ ਪੈਟਰਨ ਅੱਗੇ ਹੋਰ ਵੀ ਬਹੁਤ ਨੇ, ਵੀ ਇਹ ਮੰਨ ਕੇ ਚੱਲੋ ਕਿ ਇਕੱਲੀ ਹੈਮਰ ਕੈਂਡਲ ਨੂੰ ਯੂਜ਼ ਕਰਕੇ ਕਰ ਰਹੇ ਹਾਂ ਤਾਂ ਸਾਡੀਆਂ ਕੀ ਨੇ ਵੀ ਕਿੰਨੀਆਂ ਟ੍ਰੇਡਾਂ ਨੇ ਜਿਹੜੀਆਂ ਉਹ ਪ੍ਰੋਫਿਟ ਜਾ ਰਹੀਆਂ ਨੇ ਤੇ ਕਿੰਨੀਆਂ ਲਾਸ 'ਚ ਜਾ ਰਹੀਆਂ ਨੇ। ਮੀਨਸ ਕਿ ਇੱਕ ਸਾਡੇ ਕੋਲੇ ਪ੍ਰੋਪਰ ਸੈਟਅਪ ਬਣ ਜਾਂਦਾ ਹੈ। ਇੱਕ ਤਾਂ ਟ੍ਰੇਡਾਂ ਤੋਂ, ਜੇ ਆਪਾਂ ਕਹਿ ਦਈਏ ਬਿਨ ਗੱਲ ਤੋਂ ਟ੍ਰੇਡਾਂ ਕਰਨ ਤੋਂ, ਉਹਨਾਂ ਤੋਂ ਬਚਦੇ ਹਾਂ। ਸੈਕੰਡਲੀ ਇੱਕ ਆਪਣਾ ਜਿਹੜਾ ਡਿਸਿਪਲਿਨ ਉਹ ਬਣ ਜਾਂਦਾ, ਠੀਕ ਹੈ। ਤੇ ਨੈਕਸਟ ਗੱਲ ਕਰਦੇ ਹਾਂ ਆਪਾਂ ਸ਼ੂਟਿੰਗ ਸਟਾਰ ਦੀ। ਇਹ ਉਹਦੇ ਬਿਲਕੁਲ ਉਲਟ ਹੈ। ਜਿਵੇਂ ਹੈਮਰ ਕੈਂਡਲ ਸੀ ਉਹਦੇ ਕੀ ਸੀ, ਉੱਪਰਲੇ ਪਾਸੇ ਸੀ ਜਿਹੜੀ ਬੋਡੀ ਸੀ, ਇਹਦੇ ਕੀ ਹੈ ਨੀਚੇ, ਔਰ ਇਹਦਾ ਓਪਨ ਪ੍ਰਾਈਸ ਉੱਪਰ ਹੈ, ਕਲੋਜ਼ ਕਿੱਥੇ ਹੋਈ ਹੈ, ਇਹ ਨੀਚੇ ਆ ਕੇ ਹੋਈ ਹੈ। ਹੁਣ ਇਹ ਕੰਮ ਕਿਵੇਂ ਕਰਦੀ ਹੈ? ਇਹ ਕੀ ਕਰਦੀ ਹੈ, ਜਦੋਂ ਮਾਰਕੀਟ ਹੈ ਅਪ ਸਾਈਡ ਨੂੰ ਜਾਂਦੀ ਹੋਵੇ, ਮਾਰਕੀਟ ਦਾ ਜਿਹੜਾ ਬਿਹੇਵੀਅਰ ਹੈ, ਹੁਣ ਆਹ ਕੈਂਡਲ ਬਣੀ ਹੋਈ ਨੇ, ਕੈਂਡਲ ਬਾਰੇ ਤੁਹਾਨੂੰ ਕਲੀਅਰ ਹੈ ਕਿ ਇਹ ਕੈਂਡਲਾਂ ਬਣਦੀਆਂ ਕਿਵੇਂ ਨੇ ਔਰ ਸਟੈਪ ਬਾਏ ਸਟੈਪ ਇਹ ਬਣ ਕੇ ਕੀ ਹੈ ਉੱਪਰ ਨੂੰ ਜਾ ਰਹੀਆਂ ਨੇ। ਕਿ ਮਾਰਕੀਟ ਹੈ ਜਿਹੜੀ ਉੱਪਰ ਨੂੰ ਜਾ ਰਹੀ ਹੋਵੇ ਤੇ ਉਦੋਂ ਬਾਅਦ ਦੇ ਵਿੱਚ ਉੱਪਰ ਰੈਜ਼ਿਸਟੈਂਸ ਤੇ ਜਾ ਕੇ ਉੱਥੇ ਜਾ ਕੇ ਸ਼ੂਟਿੰਗ ਸਟਾਰ ਕੈਂਡਲ ਬਣੇ ਤਾਂ ਉੱਥੇ ਜਾ ਕੇ ਜਿਹੜਾ ਮਾਰਕੀਟ ਹੈ ਉਹਦਾ ਟ੍ਰੈਂਡ ਕੀ ਹੋ ਜਾਂਦਾ, ਸਾਨੂੰ ਵੀ ਚੇਂਜ ਹੋ ਕੇ ਮਾਰਕੀਟ ਕੀ ਰਿਵਰਸ ਹੋਊਗੀ ਤੇ ਨੀਚੇ ਨੂੰ ਆਊਗੀ। ਸੇਮ ਕਨਸੈਪਟ ਨੀਚੇ ਹੋਣ ਦੇ ਚਾਂਸ ਵੱਧ ਜਾਂਦੇ ਆ ਤੇ ਸਾਡੀ ਜਿਹੜੀ ਟ੍ਰੇਡ ਦੀ ਹੈ ਉਹ ਮੀਨਸ ਕਿ ਰੇਸ਼ੋ ਆਪਾਂ ਕਹਿ ਦਈਏ ਕਿ ਇਹਦੇ ਅਕੋਰਡਿੰਗ ਜੇ ਅਸੀਂ ਟ੍ਰੇਡਾਂ ਕਰਦੇ ਹਾਂ ਤੇ 10 ਦੇ ਵਿੱਚੋਂ 9 ਮੰਨ ਕੇ ਚਲੋ, ਆਪਾਂ ਕਹਿ ਦਈਏ 10 ਦੇ ਵਿੱਚੋਂ 8 ਜਾਂ 7 ਰੇਸ਼ੋ ਦੇ ਅਕੋਰਡਿੰਗ ਕੀ ਹੈ ਤੇ ਸਾਡੀ ਜਿਹੜੀ ਪ੍ਰੋਫਿਟ ਵਾਲੀ ਸਾਈਡ ਮੂਵ ਹੋਣਾ ਸਟਾਰਟ ਕਰ ਦਿੰਦੇ ਆ। ਇੱਕ ਸੈਕਿੰਡ ਤੇ ਦੂਜਾ ਇਹਦਾ ਪਲੱਸ ਪੁਆਇੰਟ ਇਹ ਹੈ ਕਿ ਦੇਖੋ, ਜੇ ਆਪਾਂ ਨੇ ਮੰਨ ਕੇ ਚਲੋ ਜਿਵੇਂ ਤੁਹਾਨੂੰ ਦੱਸਿਆ ਕਿ ਸਟਾਪ ਲਾਸ ਲਾ ਕੇ ਚੱਲਾਂਗੇ, ਜੇ ਮੰਨ ਕੇ ਚਲੋ 10 ਦੇ ਵਿੱਚੋਂ ਸਾਡੀਆਂ 2 ਟ੍ਰੇਡਾਂ ਸਾਡੇ ਉਲਟ ਜਾਂਦੀਆਂ ਨੇ, ਸਟਾਪ ਲਾਸ ਸਾਡਾ ਛੋਟਾ ਜਿਹਾ, ਮੀਨਸ ਕਿ ਲਾਸ ਸਾਡਾ ਘੱਟ ਹੈ ਔਰ ਨੀਚੇ ਨੂੰ ਇਹ ਆਪਣੇ ਅਕੋਰਡਿੰਗ ਕਿੰਨਾ ਵੀ ਆ ਸਕਦੀ ਹੈ। ਸੋ ਉੱਥੇ ਵੀ ਜਿਹੜੀਆਂ ਉੱਪਰਲੀਆਂ ਜੇ 2 ਟ੍ਰੇਡਾਂ ਸਾਡੇ ਲਾਸ 'ਚ ਜਾਣਗੀਆਂ, ਹੋ ਸਕਦਾ ਉਹਨਾਂ ਦਾ ਜਿਹੜੀ ਤੀਜੀ ਇੱਕ ਟ੍ਰੇਡ ਹੈ ਉਹ ਸਾਰੇ ਦੀ ਸਾਰੀ ਕੰਪਲੀਟ ਕਰ ਦੇ। ਬਟ ਕੀ ਹੈ, ਡਿਸਿਪਲਿਨ ਬਣਾ ਕੇ ਰੱਖਣਾ ਹੈ ਔਰ ਇੱਕ ਚੀਜ਼ ਨੂੰ, 2 ਚੀਜ਼ ਨੂੰ ਜਿੰਨਾ ਜਿਹਨੂੰ ਵੀ ਫੋਲੋ ਕਰ ਰਹੇ ਹੋ ਉਹਨਾਂ ਦੇ ਉੱਪਰ ਮਤਲਬ ਕਿ ਪੂਰੇ ਦਾ ਪੂਰਾ ਫੋਕਸ ਕਰਕੇ ਚੱਲਣਾ ਹੈ। ਉਹ ਕਦੇ ਵੀ ਇਹ ਨਹੀਂ ਹੈਗਾ ਕਿ ਧੱਕੇ ਨਾਲ ਆਪਾਂ ਕਹਿ ਦਈਏ, ਜਿੰਨਾ ਚਿਰ ਕੁਛ ਆਪਣਾ ਕਹਿ ਦਈਏ ਸੈਟਅਪ ਨਹੀਂ ਬਣ ਰਿਹਾ ਉਹਨਾਂ ਚਿਰ ਟ੍ਰੇਡ ਨਹੀਂ ਕਰਨੀ। ਸੋ ਅੱਗੇ ਚੱਲਦੇ ਹਾਂ ਆਪਾਂ। ਇਹ ਕੀ ਹੈਗੀ, ਬੁਲਿਸ਼ ਇਨਗਲਫਿੰਗ ਹੈ ਨਾ, ਜਿਵੇਂ ਆ ਕਹਿ ਦਈਏ ਇਹ ਉੱਪਰ ਨੀਚੇ ਤੋਂ ਹੋਈ ਸੀ ਤੇ ਕਲੋਜ਼ ਉਹਦਾ ਉੱਪਰ ਹੈ ਤੇ ਹਾਈ ਲੋ ਤਾਂ ਜਿਹੜੇ ਹੈਗੇ ਨੇ। ਹੁਣ ਇਹਦੀ ਕੰਡੀਸ਼ਨ ਕੀ ਹੈ? ਇਹ ਕੀ ਹੈ ਕਿ ਮਾਰਕੀਟ ਨੀਚੇ ਨੂੰ ਆ ਰਹੀ ਹੋਵੇ ਔਰ ਨੀਚੇ ਜਾ ਕੇ ਇੱਕ ਜਗ੍ਹਾ ਤੇ ਜਾ ਕੇ, ਜਿਵੇਂ ਆਪਾਂ ਕਹਿੰਦੇ ਸਪੋਰਟ ਤੇ ਜਾ ਕੇ ਇਹ ਬਣੇ, ਇਹਨੂੰ ਇਨਗਲਫਿੰਗ ਕਿਉਂ ਕਹਿੰਦੇ ਨੇ? ਕਿਉਂਕਿ ਇਹ ਜਿਹੜੇ ਪਿੱਛੇ ਵਾਲੀਆਂ ਕੈਂਡਲਾਂ ਨੇ ਉਹਨਾਂ ਨੂੰ ਕਰ ਲੈਂਦੀ ਹੈ, ਕਵਰ ਕਰ ਲੈਂਦੀ ਹੈ। ਮੀਨਸ ਕਿ ਜੇ ਮਾਰਕੀਟ ਨੀਚੇ ਨੂੰ ਆ ਰਹੀ ਹੈ ਔਰ ਅੱਗੇ ਜਾ ਕੇ ਗ੍ਰੀਨ ਕੈਂਡਲ ਬਣਦੀ ਹੈ ਔਰ ਪਿੱਛੇ ਵਾਲੀਆਂ 2-3 ਕੈਂਡਲਾਂ ਨੂੰ ਕਰ ਜਾਂਦੀ ਹੈ, ਉਹ ਕਵਰ ਕਰ ਜਾਂਦੀ ਹੈ ਔਰ ਇੱਥੇ ਜਾ ਕੇ ਕੀ ਹੈ, ਮਾਰਕੀਟ ਦਾ ਫਿਰ ਉਹੀ ਸਿਸਟਮ ਹੈ ਕਿ ਉੱਪਰ ਜਾਣ ਦੇ ਚਾਂਸ ਸਾਡੇ ਕੋਲੇ ਵੱਧ ਜਾਂਦੇ ਨੇ। ਮੀਨਸ ਕਿ ਟ੍ਰੇਡ ਲਾਈਨ ਦੀਆਂ ਕੰਡੀਸ਼ਨਾਂ ਜਿਹੜੀਆਂ ਆਪਾਂ ਨੇ ਸਿੱਖਣੀਆਂ ਨੇ ਉਹ ਵੱਧ ਜਾਂਦੀਆਂ ਨੇ ਕਿ ਹਾਂ ਆਪਣੇ ਕੋਲੇ ਆਹ ਸੈਟਅਪ ਬਣ ਗਿਆ, ਜਿਵੇਂ ਆਪਾਂ ਸ਼ੂਟਿੰਗ ਸਟਾਰ ਬਣ ਗਿਆ, ਹੈਮਰ ਕੈਂਡਲ ਹੋ ਗਈ, ਇਹ ਬੁਲਿਸ਼ ਇਨਗਲਫਿੰਗ ਹੋ ਗਈ। ਮੀਨਸ ਕਿ ਐਵੇਂ ਕਰਕੇ 3-4 ਸਾਡੇ ਕੋਲੇ ਸੈਟਅਪ ਬਣ ਜਾਂਦੇ ਨੇ ਤੇ ਉਹਦੇ ਅਕੋਰਡਿੰਗ ਅਸੀਂ ਟ੍ਰੇਡ ਲੈਣ ਦੇ ਲਾਇਕ ਹੋ ਜਾਂਦੇ ਹਾਂ। ਸੈਕੰਡਲੀ ਜਿਵੇਂ ਤੁਹਾਨੂੰ ਦੱਸਿਆ ਕਿ ਸਟਾਪ ਲਾਸ ਅਸੀਂ ਪਹਿਲਾਂ ਫਿਕਸ ਕਰਕੇ ਚੱਲਾਂਗੇ ਕਿ ਜੇਕਰ ਸਾਡੇ ਆਪਣੀ ਜਿਹੜੀ ਟ੍ਰੇਡ ਹੈ ਅਗੇਂਸਟ ਜਾਂਦੀ ਹੈ ਤਾਂ ਅਸੀਂ ਕੀ ਕਰਨਾ। ਤੇ ਨੈਕਸਟ ਕੀ ਹੈ, ਬੀਰਿਸ਼ ਦਾ ਕਨਸੈਪਟ ਕੀ ਹੈ? ਇਹ ਮਾਰਕੀਟ ਅਪ ਸਾਈਡ ਦਾ ਮੂਵ ਟ੍ਰੈਂਡ ਹੋਵੇ, ਮਾਰਕੀਟ ਦਾ ਉੱਪਰ ਜਾ ਕੇ ਇਹ ਬਣੇ ਤੇ ਪਿੱਛੇ ਵਾਲੀਆਂ ਕੈਂਡਲਾਂ ਨੂੰ ਵੀ ਕਰ ਲੇ ਕਵਰ, ਤੇ ਇੱਥੇ ਜਾ ਕੇ ਵੀ ਕੀ ਹੋ ਜਾਊਗਾ, ਉਹਦਾ ਜਿਹੜੀ ਮਾਰਕੀਟ ਹੈ ਉਹ ਡਾਊਨ ਹੋਣ ਦੇ ਚਾਂਸ ਵੱਧ ਜਾਂਦੇ ਆ। ਸੋ ਆਪਣੇ ਕੋਲੇ ਕੈਂਡਲ ਇਹ ਤਾਂ ਜਿਹੜੀਆਂ ਹੈਗੇ ਨੇ ਮੇਨ, ਜਿਨ੍ਹਾਂ ਨੂੰ ਅਸੀਂ ਨੇ ਅੱਗੇ ਜਾ ਕੇ ਇੰਪਲੀਮੈਂਟ ਕਰਨਾ ਹੈ, ਠੀਕ ਹੈ। ਕਿਉਂਕਿ ਜਿੰਨੀਆਂ ਜ਼ਿਆਦਾ ਆਪਾਂ ਮਤਲਬ ਕਿ ਕੈਂਡਲਾਂ ਦੇ ਵਿੱਚ ਉਲਝ ਜਾਾਂਗੇ ਫਿਰ ਆਪਾਂ ਨੂੰ ਹਰ ਜਗ੍ਹਾ ਤੇ ਕੋਈ ਨਾ ਕੋਈ ਕੈਂਡਲ ਬਣਦੀ ਦਿਖੀ ਜਾਊਗੀ ਕਿ ਹੁਣ ਆਹ ਬਣ ਗਈ। ਕਿਉਂਕਿ ਜਿਵੇਂ ਆਪਾਂ ਅੱਗੇ ਦੇਖਿਆ ਸੀਗਾ, ਕੋਈ 80 ਆਪਣਾ ਕੀ ਹੈ 48 ਹੈ, ਕੋਈ 61 ਹੈ, ਮਤਲਬ ਕਿ ਅਲੱਗ-ਅਲੱਗ ਟਾਈਪਸ ਦੱਸੀਆਂ ਹੋਈਆਂ ਨੇ। ਫਿਰ ਉਹਨਾਂ ਦੇ ਵਿੱਚੋਂ ਕੀ ਹੈ, ਕਿਤੇ ਨਾ ਕਿਤੇ ਆਪਾਂ ਨੂੰ ਹਰ ਜਗ੍ਹਾ ਤੇ ਕੋਈ ਨਾ ਕੋਈ ਜਿਹੜਾ ਹੈਗਾ ਆਪਾਂ ਨੂੰ ਟ੍ਰੇਡ ਬਣਦੀ ਦਿਖੀ ਜਾਊਗੀ। ਤਾਂ ਕਰਕੇ ਕੀ ਹੈ, ਅਸੀਂ ਕੀ ਕਰਨਾ ਹੈ, ਮਤਲਬ ਕਿ 2-3 ਜਿਹੜੇ ਹੈਗੇ ਨੇ ਪੈਟਰਨ ਉਹਨਾਂ ਨੂੰ ਫੋਲੋ ਕਰਨਾ। ਸਿੱਖਣ ਨੂੰ ਸਾਰੇ ਪਏ ਨੇ, ਉਹਨਾਂ ਨੂੰ ਸਟੈਪ ਬਾਏ ਸਟੈਪ ਅੱਗੇ ਜਾ ਕੇ ਆਪਾਂ ਸਿੱਖੀ ਜਾਵਾਂਗੇ, ਹੈ ਨਾ।
ਤੇ ਜਿਵੇਂ ਕਿ ਆਪਣੇ ਕੋਲੇ ਆ ਹੈਮਰ ਕੈਂਡਲ ਦੀ ਐਗਜ਼ਾਮਪਲ ਤਾਂ ਹੋਏਗੀ। ਇੱਕ ਇਨਵਰਟਡ ਹੈਮਰ ਮੀਨਸ ਕਿ ਜੇ ਆਪਾਂ ਕਹਿ ਦਈਏ ਕਿ ਉਹੀ ਉਲਟਾ ਹੋ ਗਿਆ, ਤਾਂ ਨੀਚੇ ਜਿਵੇਂ ਤੁਹਾਨੂੰ ਐਗਜ਼ਾਮਪਲਾਂ ਮਿਲ ਰਹੀਆਂ ਨੇ, ਇਹਦੇ ਅਕੋਰਡਿੰਗ ਜਦੋਂ ਇਹ ਇੱਥੇ ਬਣਦੀ ਹੈ ਤਾਂ ਉਦੋਂ ਬਾਅਦ 'ਚ ਕੀ ਹੋ ਜਾਂਦਾ, ਇਹ ਅੱਪ ਜਾਣ ਦੇ ਚਾਂਸ ਹੋ ਜਾਂਦੇ ਆ। ਤੇ ਇਨਵਰਟਡ ਹੈਮਰ ਦਾ ਵੀ ਸੇਮ ਕੰਮ ਹੈ, ਬਟ ਇਹ ਬਣਨੀ ਕਿੱਥੇ ਚਾਹੀਦੀ ਹੈ, ਸਪੋਰਟ ਤੇ। ਸਪੋਰਟ ਕੀ ਹੈ ਆਪਾਂ ਕੱਲ ਨੂੰ ਐਕਸਪਲੇਨ ਕਰਦੇ ਹਾਂ ਚੰਗੀ ਤਰ੍ਹਾਂ। ਤੇ ਨੈਕਸਟ ਕੀ ਆ ਗਿਆ ਆਪਣੇ ਕੋਲੇ, ਬੁਲਿਸ਼ ਇਨਗਲਫਿੰਗ, ਇਹਦੇ ਬਾਰੇ ਆਲਰੇਡੀ ਆਪਾਂ ਪੜ੍ਹਿਆ। ਤੇ ਬੁਲਿਸ਼ ਹਰਾਮੀ, ਇਹਦਾ ਕੀ ਹੈ, ਨੀਚੇ ਮਤਲਬ ਕਿ ਮਾਰਕੀਟ ਆ ਰਹੀ ਹੈ ਤਾਂ ਨੀਚੇ ਰੈੱਡ ਕੈਂਡਲ ਦੇ ਮਿਡਲ ਦੇ ਵਿੱਚ ਬਣ ਜਾਏ ਛੋਟੀ ਜਿਹੀ ਕੈਂਡਲ, ਤਾਂ ਇੱਥੋਂ ਕੀ ਹੈ ਪ੍ਰਾਈਸ ਅਪ ਹੋ ਜਾਂਦਾ ਹੈ। ਤੇ ਦੂਜੀਆਂ ਜਿਹੜੇ ਹੈਗੇ ਨੇ ਕੈਂਡਲ, ਜਿਵੇਂ ਇੱਥੇ ਜਾ ਕੇ ਰੈੱਡ ਦੇ ਹਾਫ ਦੇ ਵਿੱਚ, ਹਾਫ ਨੂੰ ਜਿਹੜਾ ਰੈੱਡ ਦਾ ਹਾਫ ਨੂੰ ਉਹ ਕ੍ਰੋਸ ਕਰ ਜੇ ਦੂਜੀ ਗ੍ਰੀਨ ਕੈਂਡਲ, ਇਹ ਵੀ ਕੀ ਹੈ ਸਪੋਰਟ ਤੇ ਜਾ ਕੇ ਬਣੇ, ਤਾਂ ਉੱਥੇ ਜਾ ਕੇ ਕੀ ਹੈ ਅਸੀਂ ਟ੍ਰੇਡ ਲੈ ਕੇ ਮਤਲਬ ਕਿ ਆਪਣਾ ਆਰਡਰ ਹੈ ਜਿਹੜਾ ਉਹ ਐਗਜ਼ੀਕਿਊਟ ਕਰ ਸਕਦੇ ਹਾਂ। ਸੋ ਡਿਵੀਜ਼ਰ ਬਾਟਮ ਹੋ ਗਿਆ, ਮੀਨਸ ਕਿ ਬਾਟਮ ਤੇ ਜਾ ਕੇ ਐਵੇਂ ਕਰਕੇ ਦੋ ਇੱਕੋ ਜਿਹੇ ਕੈਂਡਲਾਂ ਬਣਨ, ਤਾਂ ਇੱਥੋਂ ਵੀ ਆਪਾਂ ਜਾਣਦੇ ਹੁੰਦੇ ਆ ਮਾਰਨਿੰਗ ਸਟਾਰ ਤੇ ਹੈਂਗਿੰਗ ਮੈਨ, ਸ਼ੂਟਿੰਗ ਸਟਾਰ ਬਾਰੇ ਜਿਵੇਂ ਆਪਾਂ ਨੇ ਪੜ੍ਹਿਆ। ਤੇ ਬੀਅਰਸ਼ ਇਨਗਲਫਿੰਗ, ਇਹਦੇ ਬਾਰੇ ਆਲਰੇਡੀ ਪੜ੍ਹ ਲਿਆ। ਬੀਅਰਸ਼ ਹਰਾਮੀ, ਇਹ ਉਹਦੇ ਉਲਟ ਹੈ। ਬੁਲਿਸ਼ ਹਰਾਮੀ ਜਿਹੜੀ ਆਪਾਂ ਨੇ ਆਲਰੇਡੀ ਪੜ੍ਹੀ ਹੈ ਨਾ। ਤੇ ਡਾਰਕ ਕਲੱਡ ਮੀਨਸ ਕਿ ਇਹ ਅੱਗੇ ਅੱਗੇ ਈਵਨਿੰਗ ਸਟਾਰ, ਕਿਉਂਕਿ ਇਹ ਬਹੁਤ ਸਾਰੀਆਂ ਆਈ ਜਾਣਗੀਆਂ ਅੱਗੇ ਅੱਗੇ, ਠੀਕ ਹੈ। ਇਹਨਾਂ ਦੀ ਆਪਾਂ ਜੇ ਇਹਨਾਂ ਦੇ ਵਿੱਚ ਵੀ ਸਾਰਿਆਂ ਨੂੰ ਸਟੱਡੀ ਕਰਾਂਗੇ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਉਹ ਤੁਹਾਡੇ ਸਾਹਮਣੇ ਕਲੈਰੀਫਾਈ ਹੋਈ ਜਾਂਦਾ ਹੈ। ਬਟ ਪ੍ਰੋਬਲਮ ਕਿੱਥੇ ਆਊਗੀ ਕਿ ਆਪਾਂ ਜ਼ਿਆਦਾ ਚੱਕਰਾਂ ਦੇ ਵਿੱਚ ਉਲਝ ਕੇ ਰਹਿ ਜਾਵਾਂਗੇ, ਆਪਣੇ ਕੁਛ ਵੀ ਨਹੀਂ ਪੱਲੇ ਪੈਣਾ। ਸੋ ਤਾਂ ਕਰਕੇ ਕੀ ਆਪਾਂ ਜਿਹੜੀਆਂ ਮੇਨ 3 ਨੇ ਉਹਨਾਂ 'ਤੇ ਫੋਕਸ ਕਰਕੇ ਚੱਲਣਾ ਹੈ। ਇਹਨਾਂ ਦੀ ਜਦੋਂ ਆਪਾਂ ਉਹਨਾਂ ਦੀ ਵਿੱਚ ਪਰਫੈਕਸ਼ਨ ਆਉਂਦੀ ਹੈ ਤਾਂ ਇਹਨਾਂ ਨੂੰ ਨਾਲ ਨਾਲ ਆਪਾਂ ਸਟੱਡੀ ਕਰਦੇ ਚਲੇ ਜਾਵਾਂਗੇ। ਮਾਰੂ ਬੋਝੂ ਜਿਹਦੇ ਮਤਲਬ ਕਿ ਉੱਪਰ ਵਿਕ ਨਹੀਂ ਹੁੰਦੀ ਬਿਲਕੁਲ ਹੀ, ਇਹਦਾ ਮਤਲਬ ਕੀ ਹੈ ਕਿ ਜਿੱਥੋਂ ਪ੍ਰਾਈਸ ਸਟਾਰਟ ਹੋ ਗਿਆ, ਜਿੱਥੋਂ ਮਾਰਕੀਟ ਓਪਨ ਹੋਈ, ਉੱਥੋਂ ਮਾਰਕੀਟ ਡਾਊਨ ਸਾਈਡ ਨੂੰ ਆਈ ਹੋ ਨਹੀਂ, ਕਿ ਵਿਕ ਤਾਂ ਬਣੂਗੀ ਜੇ ਉੱਥੋਂ ਨੀਚੇ ਨੂੰ ਆਈ ਹੋਵੇ। ਜਿੱਥੋਂ ਮਾਰਕੀਟ ਸਟਾਰਟ ਹੋ ਗਈ ਉੱਥੋਂ ਉੱਪਰ ਜਾਂਦੇ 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 ਉੱਪਰ ਜਾਈ ਕਲੋਜ਼ ਹੋ ਗਈ, ਮੀਨਸ ਕਿ ਇਹਨੂੰ ਮਾਰੂ ਬੋਝੂ ਕਹਿੰਦੇ ਨੇ। ਬੁਲਿਸ਼ ਹੋ ਗਈ ਇਹ, ਔਰ ਜਿਹੜੀ ਰੈੱਡ ਹੈ ਉਹ ਬੀਅਰਿਸ਼ ਹੋ ਗਈ। ਬੁਲਿਸ਼ ਬੀਅਰਿਸ਼ ਇਹ ਆਪਾਂ ਨੇ ਸਾਰਾ ਕੁਝ ਕੱਲ ਕਲੀਅਰ ਕੀਤਾ ਹੋਇਆ। ਇਹ ਕੀ ਹੈ, ਡੋਜੀ ਕੈਂਡਲ ਹੈ। ਇਹਦਾ ਕੀ ਹੈ ਮਤਲਬ ਕਿ ਓਪਨ ਕਲੋਜ਼ ਇੱਕ ਜਗ੍ਹਾ ਤੇ ਹੁੰਦਾ ਹੈ। ਇੱਕ ਨਿਊਟਰਲ ਕੈਂਡਲ ਹੁੰਦੀ ਹੈ, ਜਦ ਜਿੱਥੇ ਜਾ ਕੇ ਬਣਦੀ ਹੈ, ਸਪੋਜ਼ ਕਰੋ ਇਹ ਉੱਪਰ ਜਾ ਕੇ ਬਣੇ ਚਾਹੇ ਤਾਂ ਰੈਜ਼ਿਸਟੈਂਸ ਤੇ, ਚਾਹੇ ਕੀ ਹੈ ਨੀਚੇ ਜਾ ਕੇ ਸਪੋਰਟ ਤੇ ਬਣੇ। ਜਦੋਂ ਇਹ ਕੈਂਡਲ ਬਣ ਜੇ, ਇੱਥੇ ਆਪਾਂ ਨੇ ਟ੍ਰੇਡ ਨਹੀਂ ਕਰਨੀ ਹੁੰਦੀ, ਸਿਰਫ ਇੱਕ ਮਤਲਬ ਕਿ ਆਪਾਂ ਕਹਿ ਦਈਏ ਵੀ ਆਇਡੈਂਟੀਫਿਕੇਸ਼ਨ ਹੁੰਦੀ ਹੈ। ਜੇ ਉਦੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਨੈਕਸਟ ਕੈਂਡਲ ਹੈ, ਜੇ ਇਹਨੂੰ ਅਪ ਸਾਈਡ ਨੂੰ ਕ੍ਰੋਸ ਕਰਦੀ ਹੈ ਤਾਂ ਮਾਰਕੀਟ ਅਪ ਸਾਈਡ ਨੂੰ ਜਾ ਸਕਦੀ ਹੈ। ਜੇ ਇੱਥੋਂ ਨੀਚੇ ਨੂੰ ਕਰਦੀ ਹੈ ਤਾਂ ਮਾਰਕੀਟ ਕੀ ਹੈ, ਨੀਚੇ ਨੂੰ ਆਉਣ ਦੇ ਚਾਂਸਸ ਬਣੇ। ਤੇ ਜਿਵੇਂ ਬੀਅਰਿਸ਼ ਸਪਿੰਗ ਟੌਪ ਆ ਗਿਆ, ਤੇ ਇਹ ਆ ਗਈ ਕੈਂਡਲ ਆਪਣੀ ਦੂਜੀ ਬੁਲਿਸ਼ ਹੋ ਗਈ। ਤੇ ਨੈਕਸਟ ਕੀ ਹੈ ਆਪਣਾ ਕਿ ਮਾਰਕੀਟ ਨੂੰ ਆਪਾਂ ਦੋ ਤਰੀਕਿਆਂ ਨਾਲ ਸਟੱਡੀ ਕਰਦੇ ਹਾਂ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਪਿੱਛੇ ਵਾਲਾ ਜਿੰਨਾ ਸਟੱਡੀ ਕੀਤਾ ਉਹਦੇ ਵਿੱਚੋਂ ਕੋਈ ਡਾਊਟ ਹੋਵੇ ਕਿਸੇ ਨੂੰ। ਹਾਂਜੀ ਕਲੀਅਰ ਹੈ ਸਾਰਿਆਂ ਨੂੰ। ਚਲੋ ਅੱਗੇ ਚੱਲਦੇ ਹਾਂ। ਇੱਕ ਟੈਕਨੀਕਲ ਐਨਾਲਾਈਜ਼ ਹੁੰਦਾ ਹੈ, ਇੱਕ ਕੀ ਹੁੰਦਾ ਹੈ ਫੰਡਾਮੈਂਟਲ। ਹੁਣ ਟੈਕਨੀਕਲ ਦੇ ਵਿੱਚ ਕੀ ਹੁੰਦਾ ਹੈ, ਟੈਕਨੀਕਲ ਕੀ ਹੈ, ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਕੈਂਡਲ ਨੂੰ ਸਟੱਡੀ ਕਰਕੇ ਕਿ ਵੀ ਜੇਕਰ ਕੈਂਡਲ ਦੇ ਵਿੱਚ ਆਪਾਂ ਕਹਿ ਦਈਏ ਕੋਈ ਆਹ ਵਾਲੀ ਪੈਟਰਨ ਬਣਦਾ, ਕੋਈ ਹੈਮਰ ਕੈਂਡਲ ਬਣਦੀ ਹੈ, ਸ਼ੂਟਿੰਗ ਸਟਾਰ ਬਣਦੀ ਹੈ, ਜਾਂ ਅੱਗੇ ਜਾ ਕੇ ਕੀ ਆਊਗਾ, ਜਿਵੇਂ ਇਹਦੇ ਵਿੱਚ ਇੰਡੀਕੇਟਰ ਵੀ ਹੋਣਗੇ। ਅੱਗੇ ਕੈਂਡਲ ਇਹ ਕੀ ਸੀਗਾ, ਕੈਂਡਲ ਚਾਰਟ ਸੀ, ਅੱਗੇ ਜਾ ਕੇ ਕੈਂਡਲ ਦਾ ਪਾਰਟ ਕੀ ਹੈ ਪੈਟਰਨ ਵੀ ਬਣਨਗੇ ਹੈ ਨਾ। ਤੇ ਉਹ ਆਪਾਂ ਅੱਗੇ ਜਾ ਕੇ ਸਿੱਖਣੀਆਂ ਨੇ। ਜਦੋਂ ਆਪਾਂ ਮੀਨਸ ਕਿ ਆਪਾਂ ਛੋਟੀ ਜਿਹੀ ਐਗਜ਼ਾਮਪਲ ਲਈਏ ਕਿ ਜਦੋਂ ਚਾਰਟ ਨੂੰ ਦੇਖ ਕੇ, ਜਿਹੜਾ ਚਾਰਟ ਸਾਡੇ ਸਾਹਮਣੇ ਹੈ ਉਹਨੂੰ ਦੇਖ ਕੇ ਉਹਦੇ ਵਿੱਚੋਂ ਕੈਂਡਲ ਨੂੰ ਜਿਹੜੀ ਕੈਂਡਲ ਹੈ ਉਹਨੂੰ ਲੱਭ ਕੇ ਆਪਾਂ ਟ੍ਰੇਡ ਕਰਦੇ ਹਾਂ, ਤਾਂ ਉਹਨੂੰ ਅਸੀਂ ਟੈਕਨੀਕਲ ਬੋਲਦੇ ਹਾਂ। ਫੰਡਾਮੈਂਟਲ ਕੀ ਹੋ ਗਿਆ ਕਿ ਕਿਸੇ ਕੰਪਨੀ ਦੀ ਹਿਸਟਰੀ ਪਤਾ ਕਰਕੇ, ਜਿਵੇਂ ਮੰਨ ਕੇ ਚੱਲੋ ਕੋਈ ਜਿਹੜੀ ਫੰਡਾਮੈਂਟਲ ਸਿਸਟਮ ਹੈ ਇਹ ਕੀ ਹੈ, ਜ਼ਿਆਦਾ ਜਦੋਂ ਆਪਾਂ ਇਨਵੈਸਟਮੈਂਟ ਕਰਦੇ ਹਾਂ ਉਸ ਵੇਲੇ ਕੰਮ ਕਰਦਾ ਕਿ ਕਿਸੇ ਕੰਪਨੀ ਦੀ ਬੈਕਗਰਾਉਂਡ ਕੀ ਹੈ ਔਰ ਪਿੱਛੇ ਤੋਂ ਉਹਦੀ ਸ਼ੇਅਰ ਦੀ ਵੈਲਿਊ ਕਿੰਨੀ ਕੁ ਇਨਕਰੀਜ਼ ਹੋ ਰਹੀ ਹੈ। ਮੀਨਸ ਕਿ ਚਾਰਟ ਤੋਂ ਹਟ ਕੇ ਥੋੜ੍ਹਾ ਜਿਹਾ ਮਤਲਬ ਕਿ ਪਰਸਨਲੀ ਤੌਰ 'ਤੇ ਆਪਾਂ ਕਹਿ ਦਈਏ ਕੋਈ ਵੈਸੇ ਸਟੱਡੀ ਕਰਕੇ ਉਹਦੇ ਬਾਰੇ, ਜਦੋਂ ਆਪਾਂ ਉੱਦਾਂ ਜਿਹੜੀ ਹੈਗੀ ਆ ਟ੍ਰੇਡ ਕਰਦੇ ਹਾਂ ਉਹਨੂੰ ਆਪਾਂ ਫੰਡਾਮੈਂਟਲ ਬੋਲ ਦਿਆਂਗੇ ਕਿ ਫੰਡਾਮੈਂਟਲ ਐਨਾਲਾਈਜ਼ ਕੀਤਾ ਇਹਦਾ। ਅਤੇ ਜਦੋਂ ਆਪਾਂ ਚਾਰਟ ਨੂੰ ਦੇਖ ਕੇ ਕਰਦੇ ਹਾਂ ਤਾਂ ਉਹਦਾ ਕੀ ਹੈ, ਉਹਨੂੰ ਟੈਕਨੀਕਲ ਬੋਲਦੇ ਹਾਂ ਅਸੀਂ। ਹਾਂਜੀ ਕਲੀਅਰ ਹੈ, ਕੋਈ ਡਾਊਟ ਹੋਵੇ। ਅੱਗੇ ਕੀ ਹੈ ਕਿ ਮਾਰਕੀਟ ਹੈ ਜਿਹੜੀ ਉਹਦੇ 3 ਟਰੈਂਡ ਹੁੰਦੇ ਆ, ਠੀਕ ਹੈ। ਟਰੈਂਡ ਤੋਂ ਸਾਨੂੰ ਕਲੀਅਰ ਹੈ ਕਿ ਟਰੈਂਡ ਕੀ ਹੁੰਦਾ। ਇੱਕ ਕੀ ਹੁੰਦਾ ਅਪ ਟਰੈਂਡ,
ਮੀਨਸ ਕਿ ਜਦੋਂ ਮਾਰਕੀਟ ਹੌਲੀ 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 ਕੀ ਹੈ ਉੱਪਰ ਅਪ ਸਾਈਡ ਨੂੰ ਜਾਈ ਜਾਂਦੀ ਹੈ ਤਾਂ ਉਹਨੂੰ ਕੀ ਬੋਲਦੇ ਹਾਂ ਅਸੀਂ, ਅਪ ਟ੍ਰੈਂਡ ਬੋਲਦੇ ਹਾਂ। ਔਰ ਇੱਕ ਡਾਊਨ ਟ੍ਰੈਂਡ, ਕਿ ਮਾਰਕੀਟ ਜਦੋਂ ਨੀਚੇ ਨੀਚੇ ਆਈ ਜਾਂਦੀ ਹੈ। ਇੱਕ ਕੀ ਹੁੰਦੀ ਹੈ, ਮਾਰਕੀਟ ਇੱਕੋ ਜਗ੍ਹਾ ਦੇ ਵਿੱਚ ਅਪ ਡਾਊਨ ਕਰੀ ਜਾਂਦੀ ਹੈ, ਮਤਲਬ ਕਿ ਇੱਕ ਸਪੈਸੀਫਿਕ ਬਣਾ ਲੈਂਦੀ ਹੈ, ਉਹਦੇ ਵਿੱਚ ਹੀ ਅਪ ਡਾਊਨ ਕਰੀ ਜਾਂਦੀ ਹੈ, ਤਾਂ ਉੱਥੇ ਆਪਾਂ ਕੀ ਬੋਲ ਦਿਆਂਗੇ ਕਿ ਸਾਈਡਵੇਜ਼। ਮੀਨਸ ਕਿ ਜਦੋਂ ਕੋਈ ਪੁੱਛਦਾ ਸਾਡੇ ਤੋਂ ਕਿ ਮਾਰਕੀਟ ਦਾ ਟ੍ਰੈਂਡ ਕੀ ਹੈ, ਤਾਂ ਜਾਂ ਤਾਂ ਉਹਦਾ ਅਪ ਟ੍ਰੈਂਡ ਹੋਊਗਾ, ਜਾਂ ਸਾਈਡਵੇ ਹੋਊਗੀ, ਜਾਂ ਕੀ ਹੋਊਗਾ ਉਹਦਾ ਡਾਊਨ ਟ੍ਰੈਂਡ ਹੋਊਗਾ। ਇਹਦੇ ਅਕੋਰਡਿੰਗ ਅਸੀਂ ਮਤਲਬ ਕਿ ਅੱਗੇ ਟ੍ਰੇਡ ਕਰਦੇ ਹਾਂ। ਜਦੋਂ ਜਿਵੇਂ ਇਹ ਟ੍ਰੈਂਡ ਲਾਈਨ ਡਰਾ ਕੀਤੀ ਹੋਈ ਹੈ, ਇਹ ਡਰਾ ਕਿਵੇਂ ਕੀਤੀ ਹੈ, ਇਹਦੇ ਵਿੱਚ ਕੀ ਕੀਤਾ ਕਿ ਮਾਰਕੀਟ ਦੇਖੋ ਉੱਪਰੋਂ, ਜਿਵੇਂ ਸਟਾਰਟਿੰਗ ਦੇ ਵਿੱਚ ਦੇਖਿਆ ਉੱਥੋਂ ਸਟਾਰਟ ਕੀਤੀ। ਟ੍ਰੈਂਡ ਲਾਈਨ ਕੀ ਹੈ, ਦੋ ਪੁਆਇੰਟਾਂ ਨੂੰ ਮਿਲ ਕੇ ਬਣਦੀ ਹੈ। ਕਿਉਂਕਿ ਇਹ ਲਾਈਨ ਡਰਾ ਕਿਵੇਂ ਕਰਨੀ ਹੈ ਚਾਰਟ ਦੇ ਉੱਪਰ, ਇਹ ਆਪਾਂ ਥੋੜ੍ਹਾ ਜਿਹਾ ਅੱਗੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਸਟੱਡੀ ਕਰ ਦਿਆਂਗੇ, ਵੀ ਪੁਆਇੰਟਸ ਨੂੰ ਮੈਚ ਕਰਕੇ ਕਿ ਇੱਕ ਜਗ੍ਹਾ ਤੇ ਮਾਰਕੀਟ ਪਹਿਲਾਂ ਚੱਲੀ, ਉਦੋਂ ਬਾਅਦ 'ਚ ਦੁਬਾਰਾ ਜਿਹੜੀ ਜਗ੍ਹਾ ਤੋਂ ਮਾਰਕੀਟ ਨੇ ਦੁਬਾਰੇ ਬਾਉਂਸ ਬੈਕ ਕੀਤਾ ਨਾ, ਉਦੋਂ ਬਾਅਦ ਦੇ ਵਿੱਚ ਇੱਕ ਅਸੀਂ ਨੇ ਉੱਪਰ ਦੋਨਾਂ ਨੂੰ ਮਿਲਾ ਕੇ, ਜਿਵੇਂ ਪਹਿਲਾ ਪੁਆਇੰਟ ਤੇ ਦੂਜਾ ਪੁਆਇੰਟ ਮਿਲਾ ਕੇ ਇੱਕ ਲਾਈਨ ਡਰਾ ਕਰ ਲਈ ਕਿ ਜੇਕਰ ਜਿਹੜੀ ਮਾਰਕੀਟ ਹੈ ਉਹ ਇਸ ਲਾਈਨ ਨੂੰ ਕ੍ਰੋਸ ਕਰਦੀ ਹੈ, ਮੀਨਸ ਕਿ ਉਹਨੂੰ ਉੱਪਰ ਜਾਂਦੀ ਹੈ, ਤਾਂ ਉੱਥੇ ਕੀ ਹੈ, ਉਹਨੂੰ ਅਸੀਂ ਬ੍ਰੇਕਆਊਟ ਬੋਲਦੇ ਹਾਂ। ਬਟ ਉਹ ਜਗ੍ਹਾ ਤੇ ਐਂਟਰੀ ਨਹੀਂ ਲੈਣੀ ਅਸੀਂ ਨੇ, ਕਿਉਂਕਿ ਉੱਥੇ ਉਹ ਜਿਹੜਾ ਬ੍ਰੇਕਆਊਟ ਹੈ ਉਹ ਸਾਡਾ ਫੇਕ ਵੀ ਹੋ ਸਕਦਾ ਹੈ। ਅਸੀਂ ਕਰਨਾ ਕਿ ਇੱਕ ਵਾਰ ਮਾਰਕੀਟ ਉੱਪਰ ਜਾ ਕੇ ਜਿੰਨਾ ਚਿਰ ਇਹ ਟ੍ਰੈਂਡ ਲਾਈਨ ਨੂੰ ਨੀਚੇ ਟੱਚ ਨਹੀਂ ਕਰਦੀ, ਉਹਨਾਂ ਚਿਰ ਅਸੀਂ ਨੇ ਐਂਟਰੀ ਨਹੀਂ ਲੈਣੀ ਇਹਦੇ ਵਿੱਚ। ਤਾਂ ਜਿਵੇਂ ਇਹ ਲਾਈਨ ਬਣੀ ਹੋਈ ਹੈ ਕਿ ਦੁਬਾਰੇ ਨੀਚੇ ਆ ਕੇ ਰੀਟੈਸਟ ਕੀਤਾ ਉਹਨੇ, ਰੀਟੈਸਟ ਕਰਕੇ ਜਦੋਂ ਇੱਥੋਂ ਉੱਪਰ ਨੂੰ ਜਾਂਦੀ ਹੈ ਤਾਂ ਅਸੀਂ ਐਂਟਰੀ ਲੈਣੀ ਹੁੰਦੀ ਹੈ। ਮਤਲਬ ਕਿ ਇਹ ਛੋਟੇ ਛੋਟੇ ਪੁਆਇੰਟਸ ਨੇ ਜਿਹੜੇ ਆਪਾਂ ਜਦੋਂ ਤੁਸੀਂ ਪ੍ਰੈਕਟੀਕਲ ਕਰੋਗੇ ਤੁਹਾਨੂੰ ਫਿਰ ਪਤਾ ਲੱਗਣਗੇ। ਸੋ ਇੱਕ ਤਾਂ ਆਪਣੀ ਕੰਡੀਸ਼ਨ ਇਹੀ ਹੈ ਕਿ ਮੰਡੇ ਤੱਕ ਸਾਰਿਆਂ ਦੇ ਜਿਹੜੇ ਡੀਮੈਟ ਅਕਾਊਂਟ ਖੁੱਲ੍ਹ ਜਾਣ, ਔਰ ਜੇ ਰੈਫਰਲ ਅਕਾਊਂਟ ਨਾਲ ਖੋਲ੍ਹ ਲਓਗੇ ਤਾਂ ਉਹ ਵਧੀਆ ਬੈਨੀਫਿਟ ਹੋਊਗਾ। ਸੋ ਕਿਸੇ ਨੂੰ ਹੋਰ ਡਾਊਟ ਹੋਵੇ ਤਾਂ ਉਹ ਡਾਊਟ ਆਪਣੇ ਕਲੀਅਰ ਕਰ ਸਕਦੇ ਹੋ, ਅਤੇ ਬਾਕੀ ਆਪਣੀ ਜਿਹੜੀ ਟ੍ਰੇਡਿੰਗ ਜਰਨੀ ਹੈ ਇੱਦਾਂ ਸਟਾਰਟ ਰਹੂਗੀ। ਸੋ ਹੁਣ ਤੱਕ ਦਾ ਕੋਈ ਕਿਸੇ ਨੂੰ ਕੋਈ ਡਾਊਟ ਹੋਵੇ ਤੇ ਆਪਣਾ ਕੋਈ ਕੁਐਸਚਨ ਪੁੱਟ ਕਰ ਸਕਦੇ ਹੋ। ਅਤੇ ਜਿਹੜਾ ਬਾਕੀ ਕੱਲ੍ਹ ਦਾ ਰਹੂਗਾ ਆਪਣਾ, ਕੱਲ੍ਹ ਦਾ ਕਨਸੈਪਟ ਰਹੂਗਾ ਆਪਣਾ ਕਿ ਚਾਰਟ ਪੈਟਰਨ, ਕਿਵੇਂ ਆਪਾਂ ਨੂੰ ਚਾਰਟ ਨੂੰ ਸਟੱਡੀ ਕਿਵੇਂ ਕਰਨਾ ਹੈ, ਜਿਵੇਂ ਆਹ ਲਾਈਨਾਂ ਡਰਾ ਕਿਵੇਂ ਕਰਨੀਆਂ ਨੇ, ਸਪੋਰਟ ਰੈਜ਼ਿਸਟੈਂਸ ਕਿਵੇਂ ਕੱਢਣਾ ਹੈ, ਅਤੇ ਟ੍ਰੈਂਡ ਲਾਈਨ ਕਿਵੇਂ ਡਰਾ ਕਰਨੀ ਹੈ। ਮੀਨਸ ਕਿ ਪੂਰੇ ਦਾ ਪੂਰਾ ਚਾਰਟ ਦੇ ਉੱਪਰ ਰਹਿਣ ਵਾਲਾ ਹੈ ਕਿ ਚਾਰਟ ਦੇ ਉੱਪਰ ਅਸੀਂ ਨੇ ਚਾਰਟ ਨੂੰ ਸਟੱਡੀ ਕਿਵੇਂ ਕਰਨਾ। ਵੈਸੇ ਅੱਜ ਵੀ ਚਾਰਟ ਦੇ ਉੱਪਰ ਹੀ ਸੀਗਾ, ਅਤੇ ਬਟ ਆਪਾਂ ਕੱਲ੍ਹ ਨੂੰ ਪੂਰੇ ਦੇ ਪੂਰੇ ਚਾਰਟ ਦੇ ਉੱਪਰ ਸਟੱਡੀ ਕਰਾਂਗੇ। ਸੋ ਨਾਲ ਹੀ ਆਪਾਂ ਜੇ ਪਿੱਛੇ ਵਾਲੇ ਡਾਟ ਨੇ ਉਹ ਕਲੀਅਰ ਕਰਾਂਗੇ। ਸੋ ਮੰਡੇ ਤੱਕ ਇੱਕ ਤਾਂ ਸਾਰਿਆਂ ਦੇ ਜਿਹੜੇ ਡੀਮੈਟ ਅਕਾਊਂਟ ਨੇ ਉਹ ਓਪਨ ਹੋ ਜਾਣ। ਸੈਕੰਡਲੀ, ਜਿਹੜੇ ਤੁਹਾਨੂੰ ਦੱਸਿਆ ਕਿ ਜਿਹੜੇ ਇੰਟਰਸਟਡ ਨੇ ਅੱਜ ਜੁਆਇਨ ਕੀਤਾ ਹੋਇਆ ਔਰ ਕੰਟੀਨਿਊ ਰੱਖਣਾ ਚਾਹੁੰਦੇ ਨੇ, ਉਹ ਮੈਨੂੰ ਪਰਸਨਲੀ ਆਪਣਾ ਹੈਗਾ ਜਿਹੜਾ ਤੁਹਾਡੇ ਕੋਲ ਨੰਬਰ ਸਾਰਿਆਂ ਕੋਲ ਹੈਗਾ, ਉਹਦੇ ਉੱਪਰ ਆਪਾਂ ਨੂੰ ਮੈਸੇਜ ਕਰ ਦਿਓ। ਮੈਸੇਜ ਕਰਨ ਤੋਂ ਬਾਅਦ ਦੇ ਵਿੱਚ ਕੀ ਹੋਊਗਾ, ਅਤੇ ਨਾਲ ਆਪਣਾ ਕੀ ਹੈ ਬੈਚ ਸਿਲੈਕਟ ਕਰ, ਸੌਰੀ ਕੀ ਹੈ ਗਰੁੱਪ ਸਿਲੈਕਟ ਕਰ ਲਿਓ ਵੀ ਆਪਾਂ ਨੇ WhatsApp ਦਾ ਰੱਖਣਾ ਹੈ ਜਾਂ ਟੈਲੀਗ੍ਰਾਮ ਦਾ ਰੱਖਣਾ। ਔਰ ਮੰਡੇ ਤੋਂ ਬਾਅਦ ਦੇ ਵਿੱਚ ਜਿਹੜਾ ਇਹ ਗਰੁੱਪ ਹੈ ਜਿਹਦੇ ਵਿੱਚ ਹੁਣ ਅਪਡੇਟ ਆ ਰਹੇ ਨੇ, ਇਹਦੇ ਵਿੱਚ ਅਪਡੇਟ ਆਉਣੇ ਬਿਲਕੁਲ ਬੰਦ ਹੋ ਜਾਣਗੇ। ਸੋ ਅੱਜ ਦੀ ਕਲਾਸ ਆਪਣੀ ਇੱਥੇ ਖਤਮ ਹੁੰਦੀ ਹੈ। ਕਿਸੇ ਨੂੰ ਕੋਈ ਡਾਊਟ ਹੈ ਜਾਂ ਕੁਛ ਨਾ ਕਲੀਅਰ ਹੋਇਆ ਹੋਵੇ ਅੱਜ ਵਾਲੀ ਕਲਾਸ 'ਚੋਂ, ਜਾਂ ਫਿਰ ਆਪਾਂ ਕਹਿ ਦਈਏ ਕਿ ਪਿੱਛੇ ਵਾਲੀ ਕਲਾਸ 'ਚੋਂ, ਅਤੇ ਉਹ ਆਪਣਾ ਡਾਊਟ ਕਲੀਅਰ ਕਰ ਸਕਦੇ। ਨੋ ਇਸ਼ੂ। ਓਕੇ, ਥੈਂਕ ਯੂ ਜੀ। ਮਿਲਦੇ ਹਾਂ ਸਵੇਰੇ।